जस टीवी देख रहे हो तुसी, मैं केपी सिंह टू द पॉइंट तुहाडा सब दा स्वागत करता। कोरोना महामारी ते साडे कोल जिहड़ियां शिकायतां आ रहियां, ओह कहिंदे मीडिया डरा, असीं डरा नहीं रहे, असीं समझा रहे हां, असीं स्थिति दसांगे असल विच हालात है की है, असीं उस ते चर्चा करना चाहुंदे हां। सियासत इस मुद्दे ते बहुत हो रही है, सियासत दी गल वी जरूर होवेगी, पर सियासत दी गल इन्नी ना हो जावे कि मैडिकल साइंस ते ओह गल भारी पै जावे। इन्नी क गल जरूर होनी चाहीदी है कि सियासत गरीब की लोड़वंद की आवाज़ चुक सके, इन्नी गल जरूर होनी चाहिए है। ऑक्सीजन दे मामले विच असी कित्थे खड़े हैं, ऑक्सीजन साडे कोले ज़्यादा हुंदी सी, असी वड्डे प्रोड्यूसर हैं, वड्डे उत्पादक है, उसके बावजूद साडे कोल घाट है। कि यह सच है कि असी बाहरले देशों नूं ऑक्सीजन दे दित्ती, कि यह सच है कि वैक्सीन दे मामले विच असी उत्पादन घटाया जां असी लोड़ अनुसार उत्पादन कर नहीं सके, कि यह सच है, यह सवाल भी होना चाहिए है। पर देश के सेहत मंत्री यह गल कहते हैं कि वैक्सीनेशन दे विच असी यूएसए तो भी अग्गे हैं, वो किहड़े अंकड़े दसते हैं, सवाल यह भी होना चाहिए है। प्रधानमंत्री ये मानते हैं कि साडे कोले थोड़ा जिहा चीज़ों की कमी है की है, पर वो चीज़ों की कमी असी दूर किवें कर सकते हैं। नासिक विच ऑक्सीजन लीक हो गई है, वड्डा हादसा हो गया, वेंटीलेटर ते पए मरीज मर जाते हैं, उस ते जांच होनी चाहिए है, पर इस जांच तो अगे की पिया है, साडे कोले सिस्टम किहो जिहा हैगा, तो सवाल एक पूछा जाएगा। सहां की टुटती डोर से सवाल चुके जा रहे हैं, असं सवाल एक पूछा कि देश में ऑक्सीजन एमरजेंसी है। सहां की डोर टुटती पई है, पर इस दे विचाले कि मौत दर है सानू डरा रही है, कि ये आंकड़े सानू डरा रहे हैं, जां एक भरम पैदा करने की कोशिश की जा रही, कौन की कह रहा है, पहले सुन लिए, उस तो बाद डॉक्टर सुनगे। देश भर से रिपोर्ट्स क्या आ रही हैं, हॉस्पिटल के बेड्स की कमी है, ऑक्सीजन की कमी है, रेमडेसिविर की कमी है, वेंटिलेटर्स की कमी है, सब जगह से यही रिपोर्ट्स आ रही हैं। अब अगर हमने ठीक तरह से प्रेपरेशन किया होता, अगर हमने तैयारी की होती, तो फर्स्ट वेव और सेकंड वेव के बीच में हमारे पास कई महीने थे कि हम इसके लिए हम तैयारी कर सकते थे। कैसे? देश हमारा देश जो है ऑक्सीजन का सबसे बड़ा मैन्युफैक्चरर है। इंडिया प्रोडक्शन कैपेसिटी फॉर ऑक्सीजन इज वन ऑफ द लार्जेस्ट इन द वर्ल्ड। फिर ऑक्सीजन की कमी क्यों हो रही है? क्योंकि उसको ट्रांसपोर्ट करने के माध्यम, उसको ट्रांसपोर्ट करने की सुविधा नहीं बनाई गई है। आपके पास 8-9 महीने थे, आपको मालूम था, आपके अपने सीरो सर्वेस कह रहे थे कि एक सेकंड वेव आने वाली है, आपने उसको इग्नोर किया। आपके पास समय था, आप ये सुविधा बनवा सकते थे, वॉर फुटिंग पर करा सकते थे। आज स्थिति ये है कि हिंदुस्तान में मात्र 2000 ऐसी ट्रकें हैं जो ऑक्सीजन को ट्रांसपोर्ट कर सकती हैं। तो आप समझ सकते हैं कि कितनी बड़ी त्रासदी ये है कि देश में ऑक्सीजन उपलब्ध है, लेकिन जहां पहुंचना चाहिए वहां पहुंच नहीं पा रहा। मैंने हरियाणा के जो प्लांट्स हैं उनके ऊपर अधिकारियों को बिठा दिया, पुलिस को बिठा दिया, कि पहले हम हरियाणा की जो सप्लाई है वो पूरी करेंगे, क्योंकि हम पर ये भी दबाव डाला जा रहा है कि हम दिल्ली को दें, अगर हमारे पास बचेगी हम देंगे, हमें कोई दिक्कत नहीं है, लेकिन पहली हमारी प्रायोरिटी हरियाणा की है। और कल हमारा एक टैंकर हमारे फरीदाबाद के अस्पतालों के लिए ऑक्सीजन लेके दिल्ली से जा रहा था, दिल्ली वालों ने, दिल्ली सरकार ने हमारे उस टैंकर को लूट लिया। ये बहुत गलत बात है, इस तरीके से अगर आपाधापी करेंगी सरकारें तो ये सारे अव्यवस्था फैल जाएगी। हालांकि अब मैंने आदेश जारी कर दिए कि जो भी टैंकर जाएगा वो पुलिस एस्कॉर्ट के साथ जाएगा ताकि ऐसी घटना ना हो, लेकिन इस प्रकार से धक्के से किसी टैंकर से गैस निकाल लेना ये बहुत निंदनीय बात है। हर्षवर्धन जी से मीटिंग हुई है, उस दिन मैंने बोला 15 लाख कम से कम जो स्टॉक हमारे पास अवेलेबल रहना चाहिए, क्यों जो हमने जो इंफ्रास्ट्रक्चर हमको इसको एलैबोरेट किया है, एक्सपेंड किया है, कि 3 लाख भी हम पर डे लगा सकते हैं। अब तो 3000 तो सेंटर हमने अपने खोल दिए हैं, प्लस उसके बाद कैंप्स लगते हैं, तो 3 लाख लगाना भी हमारे लिए कोई ज्यादा बड़ा काम है। सेंटर की कमी है, वो वैक्सीन नहीं दे पा रहा। देखो सुन, देखो ये पता नहीं सेंटर की कमी है या सेंटर की क्या प्रॉब्लम है, वो सेंटर जानता है, लेकिन जहाँ से जो प्रोडक्शन है उनको जो प्रोडक्शन है उसको बढ़ानी चाहिए, और ज़्यादा से ज़्यादा लोगों को जल्दी हम वैक्सीनेट करेंगे उतना जल्दी उसके अच्छे रिजल्ट भी आ रहे हैं। और कुछ बहाना नहीं मिला, देश में गैस की कमी हो रही है ऑक्सीजन की,
तो एक बहाना यही लगा दो, ये किसी के कहने से पॉलिटिकल ये बयान है, उन कंपनियों की जांच होनी चाहिए। वे गैस के सिलेंडर ब्लैक में मिल रहे हैं, इसलिए सप्लाई कम है कि ब्लैक में सिलेंडर दे रहे हैं। ये पूरी भारत सरकार की जिम्मेदारी है, कंपनी की सर्व है, कोई भी गैस की सप्लाई या कोई भी आवश्यक सप्लाई कोई भी किसान संगठन ने नहीं रोक रखी है। कोई चीज है तो वे हमसे आने का संपर्क कर सकते हैं, पूरी जो लाइन है वो खुली हुई है, एम्बुलेंस यहाँ से जाती है, सब यहाँ से चल रही है और इसकी पूर्ण रूप से जांच होनी चाहिए। केंद्र सरकार, राज्य सरकारें, प्राइवेट सेक्टर, सभी की पूरी कोशिश है कि हर जरूरतमंद को ऑक्सीजन मिले, ऑक्सीजन प्रोडक्शन और सप्लाई को बढ़ाने के लिए भी कई स्तरों पर उपाय किए जा रहे हैं। राज्यों में नए ऑक्सीजन प्लांट्स हो, 1 लाख नए सिलेंडर पहुंचाने हो, औद्योगिक इकाइयों में इस्तेमाल हो रही ऑक्सीजन का मेडिकल इस्तेमाल हो, ऑक्सीजन रेल हो, हर प्रयास किया जा रहा है। ਵੱਡਾ ਸਵਾਲ ਅਸੀਂ ਇਸ ਚਰਚਾ ਵਿੱਚ ਇੱਕੋ ਪੁੱਛਾਂਗੇ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ ਕਰੋਨਾ ਮਹਾਮਾਰੀ ਵਿਰੁੱਧ ਸਾਡਾ ਸਿਸਟਮ ਵੈਂਟੀਲੇਟਰ ਤੋਂ ਕਿਵੇਂ ਬਚ ਸਕੇਗਾ। ਇਸ ਸਵਾਲ 'ਤੇ ਚਰਚਾ ਕਰਾਂਗੇ, ਡਾਕਟਰਸ ਦਾ ਪੈਨਲ ਸਾਡੇ ਨਾਲ ਮੌਜੂਦ ਹੈ। ਇਹ ਉਹ ਡਾਕਟਰਸ ਨੇ ਜਿਨ੍ਹਾਂ ਨੇ ਆਪਦੇ ਖਿੱਤੇ ਵਿੱਚ ਬਹੁਤ ਮਾਣਮੱਤੀਆਂ ਪ੍ਰਾਪਤੀਆਂ ਹਾਸਲ ਕੀਤੀਆਂ ਹੋਈਆਂ। ਡਾਕਟਰ ਪਹਿਲਾ ਗਰਗ, ਸਾਬਕਾ ਰਜਿਸਟਰ ਬਾਫਰ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ, ਇਹਨਾਂ ਦਾ ਲੰਬਾ ਤਜਰਬਾ ਅਤੇ ਖੁਦ ਇਹ ਕੋਵਿਡ ਨੂੰ ਭੋਗ ਚੁੱਕੇ ਆ, ਇਹਨਾਂ ਨੂੰ ਪਤਾ ਹਾਲਾਤ ਕਿਹੋ ਜਿਹੇ ਹੁੰਦੇ ਆ, ਪੇਸ਼ੈਂਟ ਇਹਨਾਂ ਕੋਲ ਬਹੁਤ ਆਉਂਦੇ ਆ, ਉਹਨਾਂ ਦਾ ਵੀ ਇਲਾਜ ਕਰਦੇ ਆ ਇਹ। ਅਤੇ ਡਾਕਟਰ ਪਹਿਲਾ ਗਰਗ ਸਰ, ਬਹੁਤ ਸਵਾਗਤ ਹੈ ਸਰ ਤੁਹਾਡਾ। ਸ਼ੁਕਰੀਆ ਜੀ। ਡਾਕਟਰ ਸ਼ਾਮ ਸੁੰਦਰ ਦੀਪਤੀ, ਪ੍ਰੋਫੈਸਰ ਨੇ ਕਮਿਊਨਿਟੀ ਮੈਡੀਸਨ ਦੇ, ਅਤੇ ਕਮਿਊਨਿਟੀ ਦੀ ਗੱਲ ਹੋ ਰਹੀ ਹੈ ਅਤੇ ਇਹਨਾਂ ਨੇ ਬੜੇ ਆਰਟੀਕਲਸ ਲਿਖੇ ਆ ਅਤੇ ਅਕਸਰ ਇਹਨਾਂ ਦੇ ਅਖਬਾਰਾਂ ਵਿੱਚ ਆਰਟੀਕਲਸ ਆਉਂਦੇ ਰਹਿੰਦੇ, ਡਾਕਟਰ ਗਰਗ ਦੇ ਵੀ ਆਉਂਦੇ ਰਹਿੰਦੇ ਆ, ਅਤੇ ਡਾਕਟਰ ਸ਼ਾਮ ਸੁੰਦਰ ਦੀਪਤੀ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਮਿਊਨਿਟੀ ਦੀ ਦਿੱਕਤ ਹੈ ਕੀ ਹੈ ਜਾਂ ਸਾਰੀ ਦਿੱਕਤ ਪੋਲੀਟੀਕਲ ਹੈ। ਡਾਕਟਰ ਦੀਪਤੀ ਸਰ, ਬਹੁਤ ਸਵਾਗਤ ਹੈ ਸਰ ਤੁਹਾਡਾ। ਡਾਕਟਰ ਸ਼ਿਵ ਦਿਆਲ ਮਾਲੀ, ਇਹ ਸਾਬਕਾ SMO ਨੇ, ਅਤੇ ਮੈਡੀਕਲ ਸਹੂਲਤਾਂ ਕਿਹੋ ਜਿਹੀਆਂ ਹੁੰਦੀਆਂ ਜ਼ਿਲ੍ਹਾ ਪੱਧਰੀ, ਸੂਬਾ ਪੱਧਰੀ, ਦੇਸ਼ ਪੱਧਰੀ, ਇਹਨਾਂ ਬਾਰੇ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ, ਅਤੇ ਇਹਨਾਂ ਨੂੰ ਉਹ ਸਿਆਸਤ ਬਾਰੇ ਵੀ ਪਤਾ, ਵੈਸੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਪਰ ਸਿਆਸਤ ਉੱਪਰ ਉੱਠ ਕੇ ਇਹ ਕੀ ਦੱਸ ਸਕਦੇ ਆ ਸਾਨੂੰ, ਅਸੀਂ ਇਸ ਕਰਕੇ ਇਹਨਾਂ ਨੂੰ ਸੱਦਿਆ। ਡਾਕਟਰ ਸ਼ਿਵ ਦਿਆਲ ਮਾਲੀ ਸਰ, ਬਹੁਤ ਸਵਾਗਤ ਹੈ ਸਰ ਤੁਹਾਡਾ। ਥੈਂਕ ਯੂ, ਸ਼ੁਕਰੀਆ। ਡਾਕਟਰ ਗਰਗ ਸਰ, ਮੈਂ ਤੁਹਾਡੇ ਤੋਂ ਸ਼ੁਰੂਆਤ ਕਰੂੰਗਾ, ਪਹਿਲਾਂ ਕਮੈਂਟ ਤੁਹਾਡੇ ਤੋਂ ਲੈ ਲਾ, ਉਸ ਤੋਂ ਬਾਅਦ ਮੈਂ ਬਾਕੀ ਮਹਿਮਾਨਾਂ ਕੋਲ ਜਾਊਂਗਾ। ਡਾਕਟਰ ਗਰਗ ਸਰ, ਆਕਸੀਜਨ ਐਮਰਜੈਂਸੀ ਹੈ ਸਾਡੇ ਦੇਸ਼ ਦੇ ਵਿੱਚ, ਜਾਂ ਇਹ ਪੈਦਾ ਕੀਤੀ ਜਾ ਰਹੀ ਹੈ ਜਾਂ ਸਾਡੇ ਲੋਕਾਂ ਵੱਲੋਂ ਦਿਖਾਈ ਜਾ ਰਹੀ ਹੈ? ਨਹੀਂ, ਹੁਣ ਤਾਂ ਇਹ ਐਮਰਜੈਂਸੀ ਬਣ ਹੀ ਗਈ ਹੈ, ਕਿਉਂਕਿ ਅਸੀਂ ਜਿੰਨੀ ਸਾਨੂੰ ਆਕਸੀਜਨ ਚਾਹੀਦੀ ਹੈ, ਬੇਸਿਕਲੀ ਜਿਹੜਾ ਕੋਵਿਡ ਦਾ ਮਰੀਜ਼ ਆ ਉਹਦੇ 'ਚ ਵੱਡੀ ਪ੍ਰਾਬਲਮ ਹੀ ਆਕਸੀਜਨ ਦੇ ਘਟਣ ਦੀ ਹੁੰਦੀ ਹੈ, ਅਤੇ ਉਹ ਕੋਵਿਡ ਤਾਂ ਆਪ ਹੀ ਠੀਕ ਹੁੰਦਾ, ਬਹੁਤ ਘੱਟ ਨੂੰ ਲਾਉਣੀ ਪੈਂਦੀ ਹੈ ਰੈਮਡੀਸੀਵਿਰ ਵਗੈਰਾ, ਅਤੇ ਉਹ ਅਸਰ ਵੀ ਉਹਦਾ ਕੁਐਸਚਨੇਬਲ ਹੀ ਹੈ। ਪਰ ਆਕਸੀਜਨ ਦਾ ਅਸਰ ਹੈ ਜਿਹੜਾ, ਜਿੰਨਾ ਜੇ ਆਕਸੀਜਨ ਘੱਟ ਰਹੀ ਹੈ, ਈਵਨ ਨੱਕ ਦੀ ਨਾਲੀ ਰਾਹੀਂ ਆਕਸੀਜਨ ਹੀ ਲਾ ਦਿਉ ਅਤੇ ਤਾਂ ਵੀ ਕਿੰਨੇ ਪੇਸ਼ੈਂਟ ਬਚ ਜਾਂਦੇ ਨੇ। ਅਤੇ ਐਕਚੁਅਲੀ ਸਾਡੇ ਨਾ ਤਾਂ ਹੋਣੀ ਆ, ਪ੍ਰਧਾਨ ਮੰਤਰੀ ਜੀ ਕਹਿ ਰਹੇ ਸੀ ਅਸੀਂ ਇੰਨੇ ਸਿਲੰਡਰ ਤਿਆਰ ਕਰ ਰਹੇ ਹਾਂ ਫਲਾਣਾ, ਨਾ ਸਾਡੇ ਕੋਲ ਸਿਲੰਡਰ ਨੇ, ਨਾ ਅਸੀਂ ਉਹਨੇ ਪਲਾਂਟ ਲਾਏ ਹੋਏ ਨੇ। ਜਿਹੜੇ ਪਲਾਂਟ ਅਸੀਂ ਡੀਸੈਂਟਰਾਈਜ਼, ਹੁਣ ਵੀ ਰੇਲ ਚਲਾ ਦਿੰਦੇ ਹਾਂ ਜੀ, ਡੀਸੈਂਟਰਾਈਜ਼ ਕਰਕੇ ਅਸੀਂ 1 ਸਾਲ ਦੇ ਵਿੱਚ ਜਿੰਨੀ ਆਕਸੀਜਨ ਚਾਹੀਦੀ ਸੀ ਉਹ ਨਹੀਂ ਪ੍ਰੋਡਕਸ਼ਨ ਕਰੀ। ਇੱਕ ਦੂਜੀ ਗੱਲ, ਸਾਡੀ ਜਿਹੜੀ ਸਮੱਸਿਆ ਉਹ ਇਹ ਹੈ, ਹੁਣ ਅਸੀਂ ਕਹਿਤਾ, ਜੇ ਕੋਈ ਕਹਿੰਦਾ ਵੀ ਸਾਡੇ ਸਭ ਤੋਂ ਜ਼ਿਆਦਾ ਉਹ ਇੰਡਸਟਰੀ ਆਕਸੀਜਨ, ਹੁਣ ਕਹਿਤਾ ਅਸੀਂ ਵੀ ਇੰਡਸਟਰੀਅਲ ਆਕਸੀਜਨ ਨੂੰ ਅਸੀਂ ਮੈਡੀਕਲ ਵਰਤਾਂਗੇ, ਅਜੇ ਤੱਕ ਕਲੀਅਰ ਨਿਕਲਿਆ ਵੀ ਭਾਈ ਇੰਡਸਟਰੀਅਲ ਆਕਸੀਜਨ ਦੇ ਸਟੈਂਡਰਡ ਮੈਡੀਕਲ ਵਾਲੇ ਨਹੀਂ ਹੁੰਦੇ, ਉਹਨੂੰ ਮੈਡੀਕਲ ਵਾਲੇ ਸਟੈਂਡਰਡ 'ਚ ਪਹਿਲਾਂ ਲਿਆਉਣਾ ਹੈ। ਜੇ ਕਿਤੇ ਉੱਦਾਂ ਹੀ ਵੀ ਚਲ ਆਕਸੀਜਨ ਹੀ ਹੈ ਉਹ ਲਾਤੀ ਜਾਓ, ਲਾਤੀ। ਮੈਂ ਇਹ ਜੇ ਬਹੁਤ ਜਗ੍ਹਾ 'ਤੇ ਦੇਖਣ, ਸਾਡੇ ਕੋਈ ਇੱਥੇ ਆਉਣਾ ਹੁੰਦਾ ਸੀ ਪਹਿਲਾਂ ਬੇਹੋਸ਼ ਕਰਨ ਵਾਸਤੇ, ਮੈਡੀਕਲ ਇੱਥੇ ਹੋਰ ਹੁੰਦਾ ਸੀ, ਇੰਡਸਟਰੀਅਲ ਹੋਰ ਹੁੰਦਾ। ਸੋ ਉਹਦੇ 'ਚ ਇੰਪਿਓਰਿਟੀਜ਼ ਉਹਦੇ 'ਚ ਬਹੁਤਾ ਉਦਯੋਗਿਕ 'ਚ ਦੇਖਿਆ ਨਹੀਂ ਜਾਂਦਾ, ਉਹਨੂੰ ਪਹਿਲਾਂ ਉਸ ਸਟੈਂਡਰਡ 'ਤੇ ਲਿਆਉਣਾ ਜ਼ਰੂਰੀ ਹੈ। ਇਹ ਕਿਤੇ ਨਹੀਂ ਦੱਸ ਰਹੇ ਵੀ ਇੰਡਸਟਰੀ ਆਕਸੀਜਨ ਯੂਜ਼ ਕਰਾਂਗੇ ਜੀ, ਉਹਨਾਂ ਲੋਕਾਂ ਦੇ ਮਨਾਂ 'ਚ ਸ਼ੰਕੇ ਪੈਦਾ ਹੁੰਦੇ ਨੇ ਕਿ ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਜਾਂ ਇਹ ਅਧ ਵਿਚਾਲਾ ਕਹਿ ਰਹੇ ਨੇ। ਸੋ ਇਸ ਕਰਕੇ ਸਾਨੂੰ ਆਕਸੀਜਨ ਦਾ ਪ੍ਰਬੰਧ ਕਰਨਾ, ਹੁਣ ਅਸੀਂ ਰੇਲ ਕਹੀ ਜਾਏ, ਜੋ ਮੈਂ ਇੱਕ ਲਾਈਨ 'ਚ ਕਹਾਂਗਾ ਕਿ ਸਾਡੇ ਕੋਲ 2200 ਕਰੋੜ ਰੁਪਏ ਨਾਲ ਸੀ ਹਰ ਜ਼ਿਲ੍ਹੇ ਪੱਧਰ ਦੇ ਉੱਤੇ ਹਰ ਜ਼ਿਲ੍ਹੇ ਦੇ ਹਸਪਤਾਲਾਂ ਨੂੰ ਜ਼ਿਲ੍ਹੇ ਦੇ ਵਿੱਚੋਂ ਹੀ ਆਕਸੀਜਨ ਸਪਲਾਈ ਕਰਨ ਵਾਸਤੇ ਪ੍ਰਬੰਧ ਕਰ ਸਕਦੇ ਸੀ। ਟਰੱਕ ਆ ਜਿਹੜਾ 20 ਲੱਖ ਰੁਪਏ ਦਾ, ਜੇ ਆਪਾਂ ਟਰੱਕ ਲਾਈਏ ਤੇ 600 ਜਿਨ੍ਹਾਂ 'ਤੇ ਕਿੰਨੇ ਕੁ ਟਰੱਕ ਚਾਹੀਦੇ ਸੀ, ਪਰ ਅਸੀਂ ਉਨਾ ਪੈਸਾ ਖਰਚਿਆ ਨਹੀਂ, ਸਾਡੀ ਇਹ ਪ੍ਰਬੰਧ। ਚਲੋ ਮੈਂ ਥੋੜ੍ਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਭ ਤੋਂ ਵੱਡੀ ਗੱਲ, ਆਕਸੀਜਨ ਅਸੀਂ ਕਰਦੇ ਪਏ ਹਾਂ ਮੈਡੀਕਲ ਆਕਸੀਜਨ, ਇਹ ਮਹੱਤਵਪੂਰਨ ਟਰਮ ਹੈ ਅਤੇ ਇਸ ਨੂੰ ਸਮਝਣਾ ਪਵੇਗਾ। ਇੰਡਸਟਰੀ ਦੇ ਨਾਲ ਰੋਲਾ ਕੀ ਹੈਗਾ, ਪ੍ਰੋਡਕਸ਼ਨ ਦਾ ਮਾਮਲਾ ਹੈ ਕੀ ਹੈ, ਕਿ ਅਸੀਂ ਆਕਸੀਜਨ ਹੈ ਜਿਹੜੀ ਉਹ ਪ੍ਰੋਡਿਊਸ ਕਰਕੇ ਅਸੀਂ ਬਾਹਰ ਤਾਂ ਨਹੀਂ ਭੇਜਤੀ? ਇਹ ਸਵਾਲ ਵੀ ਲਗਾਤਾਰ ਚੁੱਕੇ ਜਾ ਰਹੇ, ਇਹ ਸਿਆਸੀ ਸਵਾਲ ਹੈ, ਪਰ ਸਿਆਸੀ ਸਵਾਲਾਂ ਦਾ ਧਰਾਤਲ ਦੇ ਉੱਤੇ ਅਸਰ ਕੀ ਹੋ ਰਿਹਾ, ਵਾਪਸ ਆ ਕੇ ਸਵਾਲ ਵੀ ਹੋਣਾ ਚਾਹੀਦਾ।
ਵੱਡਾ ਸਵਾਲ ਇੱਕੋ ਪੁੱਛੇ, ਕਰੋਨਾ ਮਹਾਮਾਰੀ ਵਿਰੁੱਧ ਸਾਡਾ ਸਿਸਟਮ ਵੈਂਟੀਲੇਟਰ ਤੋਂ ਕਿਵੇਂ ਬਚ ਸਕੇਗਾ? ਡਾਕਟਰ ਦੀਪਤੀ, ਤੁਸੀਂ ਹਮੇਸ਼ਾ ਕਮਿਊਨਿਟੀ ਦੀ ਗੱਲ ਕਰਦੇ ਹੋ, ਕਮਿਊਨਿਟੀ ਇੱਕੋ ਸਵਾਲ ਖੜਾ ਕਰ ਰਹੀ ਹੈ ਕਿ ਜੇ ਸਾਡੇ ਪਰਿਵਾਰ ਦੇ ਮੈਂਬਰ ਨੂੰ ਕਿਸੇ ਨੂੰ ਕੁਝ ਹੋ ਜਾਂਦਾ, ਉਹਦੀ ਆਕਸੀਜਨ ਲੈਵਲ ਉਹਦਾ ਘੱਟਦਾ, ਅਸੀਂ ਲੈ ਕੇ ਕਿੱਥੇ ਜਾਈਏ? ਸਰ, ਮੈਂ ਕਈ ਇਹੋ ਜਿਹੇ ਲੋਕਾਂ ਨੂੰ ਸੁਣਿਆ, ਸਰ ਜੇ ਮੈਂ ਉਹਨਾਂ ਨੂੰ ਸੁਣਾਉਣ ਲੱਗ ਜਾਂ ਤਾਂ ਆਪਣਾ ਪ੍ਰੋਗਰਾਮ ਖਤਮ ਹੋ ਜਾਊਗਾ, ਤੁਹਾਡੀ ਗੱਲਬਾਤ ਵੀ ਨਹੀਂ ਸੁਣ ਪਾਵਾਂਗੇ। ਉਹ ਲੋਕ ਕਹਿ ਰਹੇ ਆ ਅਸੀਂ ਸਿਲੰਡਰਾਂ ਲਈ ਲਾਈਨਾਂ ਵਿੱਚ ਲੱਗੇ ਹੋਏ ਹਾਂ, ਸਿਲੰਡਰ ਬਲੈਕ 'ਚ ਮਿਲਦੇ ਪਏ ਆ। ਸਰ, ਕੀ ਸਮਝਾਓਗੇ ਕਮਿਊਨਿਟੀ ਨੂੰ? ਡਾਕਟਰ ਦੀਪਤੀ, ਦੇਖੋ ਤੁਸੀਂ ਜਿਹੜੀ ਤਸਵੀਰ ਹੈਗੀ ਆ ਉਹ ਕਰ ਰਹੇ ਹੋ, ਬਿਲਕੁਲ ਸਹੀ ਹੈਗੀ ਹੈ। ਦੇਖੋ ਮੈਂ ਬੰਦਾ ਕਮਿਊਨਿਟੀ ਦਾ ਹੈਗਾ, ਪ੍ਰੀਵੈਂਸ਼ਨ ਦਾ ਹੈਗਾ, ਯਾਨੀ ਕਿ ਜਿਹੜਾ ਮਤਲਬ ਕਹਿ ਦਿਓ ਪਬਲਿਕ ਹੈਲਥ ਦਾ, ਉਹਦੇ ਸਭ ਤੋਂ ਵੱਡੀ ਗੱਲ ਹੈਗੀ ਪ੍ਰੈਪਰੇਸ਼ਨ ਦੀ। ਅਸੀਂ ਇੱਕ ਸਾਲ ਤੋਂ ਇਸ ਬਿਮਾਰੀ ਦੇ ਨਾਲ ਜੂਝ ਰਹੇ ਹੈਗੇ ਆ, ਅਸੀਂ ਇੱਕ ਸਾਲ ਦੀ ਸਿੱਖਿਆ ਕੀ ਹੈਗਾ, ਸਾਨੂੰ ਕੀ ਪਤਾ ਨਹੀਂ ਕਿ ਸਾਨੂੰ ਲੋੜ ਕੀ ਹੈ। ਤੁਸੀਂ ਦੇਖੋ ਜਿੰਨੀ ਲੋੜ ਸਾਨੂੰ ਉਦੋਂ ਆਕਸੀਜਨ ਦੀ ਸੀਗੀ ਜਾਂ ਹਸਪਤਾਲਾਂ ਦੀ ਸੀਗੀ, ਹੁਣ ਕੱਲ੍ਹ ਪ੍ਰਧਾਨ ਮੰਤਰੀ ਕਹਿ ਰਹੇ ਅਸੀਂ ਕੋਵਿਡ ਹਸਪਤਾਲ ਤਿਆਰ ਕਰ ਰਹੇ ਹਾਂ। ਅਸੀਂ ਜਦੋਂ ਮਤਲਬ ਕਿ ਸਾਡੇ ਸਿਰ 'ਤੇ ਐਮਰਜੈਂਸੀ ਪਈ ਹੈ ਅਸੀਂ ਉਦੋਂ ਤਿਆਰ ਕਰ ਰਹੇ ਹਾਂ, ਪਲਾਂਟ ਲਗਾ ਰਹੇ ਹਾਂ ਜਾਂ ਇੰਡਸਟਰੀਅਲ ਮਤਲਬ ਕਿ ਜਿਹੜੀ ਹੈਗੀ ਆਕਸੀਜਨ ਜੋ ਜਿਹੜੀ ਗੱਲ ਕੀਤੀ ਵਿੱਚ ਕਨਵਰਟ ਕਰਨਾ ਹੈ ਉਹਨੂੰ ਤਿਆਰ ਕਰ ਰਿਹਾ। ਅਸੀਂ ਉਸ ਵਕਤ ਸਾਰੀਆਂ ਤਿਆਰੀਆਂ ਕਰ ਰਿਹਾ ਜਦੋਂ ਸਾਡੇ ਸਿਰ ਦੇ ਉੱਤੇ ਇੱਕ ਮਹਾਂਮਾਰੀ ਦਾ ਜਿਹੜਾ ਹੈ ਉਹ ਅਟੈਕ ਹੋਇਆ ਹੋਇਆ, ਅਸੀਂ ਇੱਕ ਹਮਲਾ ਹੋ ਚੁੱਕਾ ਹੈਗਾ ਅਤੇ ਅਸੀਂ ਤਿਆਰੀਆਂ ਵਿੱਚ ਲੱਗੇ ਹੋਏ ਹਾਂ। ਸਾਨੂੰ ਚਾਹੀਦਾ ਇਹ ਸੀਗਾ ਕਿ ਅਸੀਂ ਪਿਛਲੇ ਸਾਲ ਤੋਂ ਸਬਕ ਸਿੱਖਦੇ, ਅਸੀਂ ਮਤਲਬ ਕਿ ਕੋਈ ਸਬਕ ਨਹੀਂ ਸਿੱਖਿਆ। ਦੇਖੋ ਤੁਸੀਂ ਬੈੱਡ ਵਧਾਉਣ ਦੀ ਗੱਲ ਹੈ, ਅਸੀਂ ਬੈੱਡ ਵੀ ਨਹੀਂ ਵਧਾਏ, ਬਜਟ ਵੀ ਨਹੀਂ ਵਧਾਇਆ। ਅਤੇ ਬੈੱਡ ਵਧਾਉਣ ਦਾ ਮਤਲਬ ਇਹ ਹੁੰਦਾ ਕਿ ਇੱਕ ਬੈੱਡ ਦਾ ਮਤਲਬ ਕੋਈ ਮੰਜਾ ਲੈ ਕੇ ਨਹੀਂ ਲੈ ਕੇ ਜਾਣਾ ਹੁੰਦਾ ਵੀ ਤੁਸੀਂ ਹਸਪਤਾਲ ਵਿਛਾ ਦੋਗੇ, ਉਹਦੇ ਨਾਲ ਆਕਸੀਜਨ ਵੀ ਚਾਹੀਦੀ ਹੁੰਦੀ ਹੈ, ਉਹਦਾ ਡਾਕਟਰ ਵੀ ਚਾਹੀਦੇ ਹੁੰਦੇ ਆ, ਉਹਦਾ ਨਰਸ ਵੀ ਚਾਹੀਦੀ ਹੁੰਦੀ ਹੈ, ਉਹਦੇ ਨਾਲ ਜਿਹੜੇ ਉੱਥੇ ਪੈਰਾ ਮੈਡੀਕਲ ਸਟਾਫ ਵੀ ਚਾਹੀਦਾ ਹੁੰਦਾ। ਜਿਹੜੀ ਕਹਿਣ ਦਾ ਮਤਲਬ ਸਾਰੀਆਂ ਗੱਲਾਂ ਜਿਹੜੀਆਂ ਨੇ ਪ੍ਰੈਪਰੇਸ਼ਨ ਦੀਆਂ ਹੈਗੀਆਂ ਨੇ, ਤਾਂ ਇਸ ਕਰਕੇ ਇੱਕ ਸਮਾਂ ਹੈਗਾ ਕਿ ਜਦੋਂ ਸਾਨੂੰ ਅਜੇ ਵੀ ਸਿੱਖਣ ਦੀ ਲੋੜ ਹੈਗੀ ਹੈ। ਅਤੇ ਇਹ ਸਿਆਸਤ ਜਿਹੜੀ ਕਰ ਰਹੇ ਹੈਗੇ ਆ, ਜੇ ਅਸੀਂ ਅਲੱਗ ਅਲੱਗ ਰਾਜਾਂ ਦੀ ਗੱਲ ਕਰ ਰਹੇ ਹਾਂ, ਜਿਵੇਂ ਪਹਿਲਾਂ ਤੁਸੀਂ ਬਾਈਟ ਸੁਣਾਈ, ਹਰਿਆਣਾ ਵਾਲੇ ਜਿਹੜੇ ਨੇ ਉਹ ਕਹਿੰਦੇ ਅਸੀਂ ਆਕਸੀਜਨ ਦੇਣੀ ਨਹੀਂ, ਅਸੀਂ ਕਿਉਂ ਦੇਵਾਂਗੇ, ਪਹਿਲਾਂ ਸਾਡਾ ਮਤਲਬ ਕਿ ਹੱਕ ਬਣਦਾ, ਫਿਰ ਅਸੀਂ ਦਿਆਂਗੇ ਦਿੱਲੀ ਨੂੰ, ਜਾਂ ਇਸ ਤਰ੍ਹਾਂ ਦੀ ਮਤਲਬ ਕਿ ਜਿਹੜੀ ਸਥਿਤੀ ਹੈ ਇਹ ਪੈਦਾ ਲੱਗਦਾ ਹੈ ਕਿ ਪੈਦਾ ਕੀਤੀ ਗਈ ਹੈਗੀ ਹੈ। ਇਸ ਕਰਕੇ ਆਮ ਜਨਤਾ ਦਾ ਸਵਾਲ ਬੜਾ ਆਸਾਨ ਹੈਗਾ ਕਿ ਉਹ ਕਿੱਥੇ ਜਾਣ, ਉਹਦਾ ਜਵਾਬ ਸਾਨੂੰ ਮਤਲਬ ਕਿ ਜਿਹੜਾ ਹੈ ਸਾਡੇ ਜਿਹੜੇ ਪ੍ਰਬੰਧਕ ਨੇ ਜਿਹੜੇ ਉਹਨਾਂ ਨੂੰ ਤਿਆਰੀਆਂ ਕਰਨੀਆਂ ਸੀ ਉਹਨਾਂ ਨੇ ਮਤਲਬ ਉਹਦਾ ਨਹੀਂ ਕੀਤਾ। ਇੱਕ ਆਮ ਲੋਕਾਂ ਦਾ ਸਵਾਲ ਇਹ ਵੀ ਹੈਗਾ, ਉਹ ਕਹਿੰਦੇ ਆਕਸੀਜਨ ਤਾਂ ਬਹੁਤ ਆ ਸਾਡੇ ਕੋਲ, ਜਾਂ ਤਾਂ ਆਕਸੀਜਨ ਬਾਹਰਲੇ ਮੁਲਕਾਂ ਨੂੰ ਦੇਤੀ ਪੀ ਆਰ ਕਰਨ ਵਾਸਤੇ, ਅਤੇ ਜਾਂ ਆਕਸੀਜਨ ਬਲੈਕ ਕਰਨ ਵਾਸਤੇ ਸਭ ਕੁਛ ਕੀਤਾ ਜਾ ਰਿਹਾ। ਸਰ, ਦੋ ਸਵਾਲ ਆ, ਸਰ ਕਿਹੜਾ ਪਸੰਦ ਆ ਉਹ ਜਵਾਬ ਦੇ ਦਿਓ। ਡਾਕਟਰ ਦੀਪਤੀ, ਦੇਖੋ ਪਤਾ ਸਾਹਿਬ ਇਹ ਨਹੀਂ ਕਿ ਬਾਹਰ ਦੇਤੀ, ਅਸੀਂ ਵੈਕਸੀਨ ਵੀ ਪਹਿਲਾਂ ਬਾਹਰ ਦੇਤੀ, ਹੁਣ ਵੈਕਸੀਨ ਦੇ ਵਾਸਤੇ ਵੀ ਪ੍ਰੋਬਲਮ ਆ ਰਹੀ ਹੈ, ਬਾਹਰ ਦੇਤੀ। ਇਹ ਦੇਖੋ ਇਹ ਨੈਸ਼ਨਲ ਪੋਲਿਸੀ ਹੈਗੀ ਹੈ, ਇਹ ਨੈਸ਼ਨਲ ਪੋਲਿਸੀ ਦੇ ਉੱਤੇ ਜਦੋਂ ਅਸੀਂ ਬੈਠ ਕੇ ਡਿਸਾਈਡ ਕਰਦੇ ਹਾਂ। ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਾਹਰੋਂ ਸਿਰਫ ਅਤੇ ਸਿਰਫ ਵਾਹਵਾ ਖੱਟਣਾ ਚਾਹੁੰਦੇ ਹੈਗੇ ਨੇ ਅਤੇ ਕਿਤੇ ਬੈਨਰ ਲਗਵਾਉਣਾ ਚਾਹੁੰਦੇ ਨੇ ਕਿ ਵੀ ਮਤਲਬ ਕਿ ਥੈਂਕਸ ਆਵਰ ਪ੍ਰਾਈਮ ਮਿਨਿਸਟਰ ਮਤਲਬ ਕਿ ਡਾਕਟਰ ਮੋਦੀ ਕਿ ਤਾਂ ਕਿ ਵੀ ਇਹ ਸਾਨੂੰ ਉਹਨਾਂ ਨੇ ਆਕਸੀਜਨ ਦੇਤੀ ਜਾਂ ਉਹਨਾਂ ਨੂੰ ਵੈਕਸੀਨ ਦੇਤੀ, ਇਹ ਇੱਕ ਸਵਾਲ ਹੈਗਾ। ਜਿਹੜਾ ਤੁਸੀਂ ਕਹਿੰਦੇ ਅਸੀਂ ਪੋਲੀਟੀਕਲ ਗੱਲ ਮਤਲਬ ਕਿ ਨਹੀਂ ਕਰਨੀ, ਮੈਡੀਕਲ ਕਰਨੀ, ਪਰ ਸਵਾਲ ਪੋਲੀਟੀਕਲ ਹੈ ਨਹੀਂ ਸਕਦਾ। ਇਹ ਪਬਲਿਕ ਹੈਲਥ ਦਾ ਇਸ਼ੂ ਹੈਗਾ, ਵਿਦਆਊਟ ਪੋਲੀਟੀਕਲ ਇਸ਼ੂ ਤੇ ਇੱਕ ਮਤਲਬ ਹੱਲ। ਸਰ, ਲੋਕੀ ਇਹ ਸਹੀ ਸਵਾਲ ਕਰਦੇ ਪਏ ਆ, ਡਾਕਟਰ ਦੀਪਤੀ, ਲੋਕੀ ਇਹ ਸਹੀ ਸਵਾਲ ਕਰਦੇ ਪਏ ਆ। ਨਹੀਂ ਦੇਖੋ, ਸਵਾਲ ਬਿਲਕੁਲ ਤੁਸੀਂ ਸਾਡੇ ਸਾਹਮਣੇ ਹੈ, ਇੱਕ ਖਬਰਾਂ ਹੈਗੀਆਂ ਨੇ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ ਨੇ, ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਕਿਤੋਂ ਆ ਰਹੀ ਹੈ, ਤਾਂ ਹੀ ਇਹ ਸਵਾਲ ਖੜੇ ਹੋਣੇ ਲਾਜ਼ਮੀ ਨੇ ਅਤੇ ਜ਼ਰੂਰੀ ਹੈ। ਠੀਕ ਹੈ ਡਾਕਟਰ ਮਾਲੀ। ਸਰ, ਤੁਹਾਨੂੰ ਦੋ ਸਵਾਲ ਕਰ ਰਿਹਾ, ਸਰ ਪੋਲੀਟੀਕਲ ਸਵਾਲ ਵੀ ਕਰ ਰਿਹਾ, ਸਰ ਅਤੇ ਡਾਕਟਰੀ ਲੈਵਲ ਦਾ ਸਵਾਲ ਵੀ ਕਰ ਰਿਹਾ। ਪੋਲੀਟੀਕਲ ਸਵਾਲ ਇਹ ਹੈ ਸਰ, ਸੂਬੇ ਲੜ ਰਹੇ ਆ ਕਿ ਸਾਨੂੰ ਆਕਸੀਜਨ ਦੇ ਦਿਓ, ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆ ਦਿੱਲੀ ਦੇ ਵਿੱਚ, ਪੋਲੀਟੀਕਲ ਸਵਾਲ ਇਹ ਹੈ, ਉਹ ਡਿਮਾਂਡ ਕਰਦੇ ਪਏ ਆ ਕਿ ਸਾਨੂੰ ਆਕਸੀਜਨ ਜ਼ਰੂਰਤ ਹੈ, ਦਿੱਲੀ ਵਿੱਚ ਹਾਲਾਤ ਆ ਜਿਹੜੇ ਉਹ ਬਦਤਰ ਆ, ਤੁਹਾਨੂੰ ਪਤਾ ਮਾਲੀ ਸਾਹਿਬ। ਦੂਜਾ ਸਵਾਲ ਇਹ ਹੈ ਸਰ ਕਿ ਅਸੀਂ ਸਿਸਟਮ ਤਾਂ ਦਰੁਸਤ ਕਰ ਸਕਦੇ ਸੀ ਇੱਕ ਸਾਲ ਦੇ ਵਿੱਚ, ਕਿ ਡਾਕਟਰ ਜਾਂ ਸਪੈਸ਼ਲਿਸਟ ਆ ਉਹਨੇ ਪੈਦਾ ਕਰ ਸਕਦੇ ਹਾਂ ਸਰ ਇੱਕ ਸਾਲ ਦੇ ਵਿੱਚ? ਦੋ ਸਵਾਲ ਆ ਸਰ, ਮੈਂ ਦੋਨਾਂ ਦਾ ਜਵਾਬ ਦੇ ਰਿਹਾ। ਇੱਕ ਤਾਂ ਪੋਲਾਈਟਲੀ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਕਿ ਜਿਹੜੀ ਇਹ ਕੇਜਰੀਵਾਲ ਸਾਹਿਬ ਨੇ ਹੱਥ ਜੋੜ ਕੇ ਬੇਨਤੀ ਕੀਤੀ ਕੇਂਦਰ ਸਰਕਾਰ ਨੂੰ ਕਿ ਸਾਨੂੰ ਆਕਸੀਜਨ ਦਿੱਤੀ ਜਾਵੇ, ਸਾਨੂੰ ਵਿੱਚ ਵੈਕਸੀਨੇਸ਼ਨ ਜਾਂ ਡੋਸਿਸ ਜੋ ਐਸ ਪਰ ਦਾ ਰਿਕੁਆਇਰਮੈਂਟ ਦਿੱਤੀ ਜਾਵੇ, ਜੋ ਉਹਨਾਂ ਟੀਕਾ ਦੀ ਲੋੜ, ਉਹਦੇ ਉੱਤੇ ਕੋਈ ਰਾਜਨੀਤੀ ਨਾ ਕੀਤੀ ਜਾਵੇ। ਉਹ ਕੋਈ ਰਾਜਨੀਤਿਕ ਸਟੇਟਮੈਂਟ ਨਹੀਂ ਹੈ ਬਿਲਕੁਲ, ਜੇ ਮੰਗੀ ਹੈ ਤਾਂ ਜ਼ਰੂਰਤ ਹੈ ਲੋਕਾਂ ਦੇ ਵਾਸਤੇ, ਇੱਕ ਸਵਾਲ ਹੋ ਗਿਆ। ਦੂਸਰਾ ਜਿਹੜਾ ਹੈ ਕਿ ਪ੍ਰੈਪਰੇਸ਼ਨ ਦਾ ਜਿਹੜਾ ਕੰਪੋਨੈਂਟ ਹੈਗਾ ਇਹਦੇ ਵਿੱਚ, ਸਾਡੀਆਂ ਸਿਹਤ ਸਹੂਲਤਾਂ ਓਵਰਨਾਈਟ ਕਦੇ ਨਹੀਂ ਸੁਧਰ ਸਕਦੀਆਂ। ਮੈਂ ਹਮੇਸ਼ਾ ਕਿਹਾ ਕਰਦਾ ਕਿ ਦੂਰਗਾਮੀ ਕੋਈ ਯੋਜਨਾ ਜਿਹੜੀ ਸਾਡੇ ਦੇਸ਼ ਵਿੱਚ ਕਿਸੇ ਵੀ ਡਿਪਾਰਟਮੈਂਟ ਵਿੱਚ ਨਹੀਂ ਹੈਗੀ, ਉਹ ਚਾਹੇ ਸਿੱਖਿਆ ਹੈ, ਚਾਹੇ ਸਿਹਤ ਹੈ, ਚਾਹੇ ਉਹਦੇ ਕਾਰਪੋਰੇਸ਼ਨ ਦੀਆਂ ਮੂਲਭੂਤ ਸੁਵਿਧਾਵਾਂ ਨੇ, ਕਿਸੇ ਵੀ 5 ਸਾਲ ਦਾ ਪੈਚਵਰਕ ਹੈ, ਮਤਲਬ ਹਰ ਗਵਰਨਮੈਂਟ ਆਉਂਦੇ ਕਿ ਆਪਣਾ ਕਰਕੇ ਹਿਸਾਬ
ਇੱਕ ਸਾਲ ਦੇ ਵਿੱਚ ਜਿੰਨਾ ਕੁਝ ਕਰਨਾ ਚਾਹੀਦਾ ਸੀ ਪਹਿਲਾਂ ਤਾਂ ਉਹ ਨਹੀਂ ਕੀਤਾ ਗਿਆ। ਫਿਰ ਜਿਹੜੀ ਪਿਛਲਾ ਸਮਾਂ ਜਿਹੜਾ ਹੈਗਾ ਇੱਕ ਸਾਲ ਤੋਂ ਵੀ ਜ਼ਿਆਦਾ ਹੋ ਚੁੱਕਿਆ ਹੁਣ ਕੋਰੋਨਾ, ਔਰ ਉਹਦੇ ਵਿੱਚ ਜੋ ਤਿਆਰੀਆਂ ਚਾਹੀਦੀਆਂ ਸੀ, ਹਸਪਤਾਲ ਮਜ਼ਬੂਤ ਕਰਨੇ ਸੀਗੇ, ਆਪਣੇ ਡਾਕਟਰ ਰਿਕਰੂਟ ਕਰਨੇ ਸੀ, ਸਟਾਫ ਨਰਸਿਸ ਕਰਨੀਆਂ ਸੀ, ਪੈਰਾਮੈਡਿਕਸ ਕਰਨੇ ਸੀ, ਉਹਨਾਂ ਨੂੰ ਬਿਲਕੁਲ ਧਿਆਨ ਨਹੀਂ ਕੀਤਾ ਗਿਆ। ਬੈੱਡ ਵਧਾ ਦਿਓ ਤੁਸੀਂ 5000 ਬੈੱਡ ਵਧਾ ਦਿਓ ਤੇ ਉਹਨਾਂ ਨੂੰ ਕੌਣ ਅਟੈਂਡ ਕਰੇਗਾ? ਕੌਣ ਅਟੈਂਡ ਕਰੇਗਾ? ਡਾਕਟਰ ਆਏ ਸਾਲ ਰੋਡ ਸਾਈਡ ਐਕਸੀਡੈਂਟਸ ਦੇ ਵਿੱਚ 151,000 ਜਿਹੜੇ ਨਾਗਰਿਕ ਨੇ ਮੌਤ ਦੇ ਗ੍ਰਾਸ ਵਿੱਚ ਚਲੇ ਜਾਂਦੇ ਨੇ। ਉਹਨਾਂ ਦੇ ਵਿੱਚੋਂ ਵੀ 20 ਬੱਚੇ 14 ਸਾਲ ਦੇ ਲਗਭਗ 2 ਮਿਲੀਅਨ ਦੇ ਉੱਤੇ ਹਰ ਰੋਜ਼ ਮਰਦੇ ਆ ਦੇਸ਼ ਦੇ ਵਿੱਚ। ਰਫਲੀ 400 ਦੇ ਕਰੀਬ, 370 ਜਾਂ 400 ਦੇ ਕਰੀਬ ਰੋਡ ਸਾਈਡ ਐਕਸੀਡੈਂਟ ਜਾਂ ਡੇਲੀ ਡੈਥਸ ਇਹ ਦੇਸ਼ ਦੇ ਵਿੱਚ। ਇੱਕ ਜੰਬੋ ਕ੍ਰੈਸ਼ ਜਿਹੜਾ ਹੈ ਡੇਲੀ ਇੰਡੀਆ ਦੇ ਵਿੱਚ ਹੋ ਰਿਹਾ ਰੋਡ ਸਾਈਡ ਐਕਸੀਡੈਂਟਸ। ਮੇਰਾ ਇਹ ਮੰਨਣਾ, ਮੇਰਾ ਤਜਰਬਾ ਕਹਿੰਦਾ ਕਿ ਅਨਸੈਸਰੀ ਥੋੜਾ ਜਿਹਾ ਪੈਨਿਕ ਬਟਨ ਦੱਬਿਆ ਹੋਇਆ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਨੂੰ ਜਾਗਰੂਕਤਾ ਵੱਲ ਵੀ ਧਿਆਨ ਦੇਣਾ ਚਾਹੀਦਾ। ਅਜੇ ਤਾਂ ਮੈਂ ਦੂਜੀਆਂ ਸਿਕਨੈਸ ਬਿਮਾਰੀਆਂ ਦੀਆਂ ਮੌਤਾਂ ਗਿਣਾਈਆਂ ਹੈ, ਅਜੇ ਤਾਂ ਗਿਣਾਈਆਂ ਸਿਰਫ ਮਲੇਰੀਆ ਦੀਆਂ ਐਡ ਕਰੋ, ਉਹਦੇ ਕਾਰਡੀਓਵੈਸਕੁਲਰ ਕਰੋ, ਉਹਦੇ ਚੈਸਟ ਡਿਜ਼ੀਜ਼ ਕਰੋ, ਉਹਦੇ ਦੂਜੀਆਂ ਕਰੋ, ਇਹ ਤਾਂ ਲੱਖਾਂ ਦੇ ਵਿੱਚ ਚਲੇ ਜਾਂਦੇ ਆ। ਅਜੇ ਤਾਂ 2 ਲੱਖ ਮੌਤਾਂ ਕੋਵਿਡ ਕਰਕੇ ਨਹੀਂ ਹੋਈਆਂ ਤੇ ਸਾਡਾ ਪੈਨਿਕ ਬਟਨ ਦੱਬ ਗਿਆ। ਠੀਕ ਠੀਕ ਇਹ ਜਿਹੜੀਆਂ ਸਾਇਲੈਂਟ ਐਵਰੀ ਈਅਰ ਹੋ ਰਹੀਆਂ ਇਹਨਾਂ ਬਾਰੇ ਕੋਈ ਧਿਆਨ ਨਹੀਂ ਹੈ। ਬਹੁਤ ਬਹੁਤ ਮਹੱਤਵਪੂਰਨ ਸਵਾਲ ਹੈ। ਯੋਜਨਾ ਦੀ ਮੈਂ ਗੱਲ ਕਰਦਾ, ਉਹ ਯੋਜਨਾ ਇਹੀ ਹੈਗੀ ਹੈ ਜੇ ਕੋਵਿਡ ਦੇ ਪ੍ਰਤੀ ਅਸੀਂ 13-14 ਮਹੀਨੇ ਤੋਂ ਆਪਣੀ ਤਿਆਰੀ ਨੂੰ ਇੱਕ ਜੱਗੀ ਪੱਧਰ ਤੇ ਕੀਤਾ ਹੁੰਦਾ ਤੇ ਸ਼ਾਇਦ ਸਾਡੀ ਸਿਚੁਏਸ਼ਨ ਬਿਹਤਰ ਹੋਈ ਸੀ। ਬਹੁਤ ਮਹੱਤਵਪੂਰਨ ਸਵਾਲ ਹੈ ਡਾਕਟਰ ਗਰਗ। ਸਰ ਇਹ ਕਹਿੰਦੇ ਆ ਕਿ ਪੈਨਿਕ ਬਟਨ ਦੱਬਿਆ ਹੋਇਆ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਡਾਕਟਰ ਗਰਗ? ਮੇਰਾ ਸਵਾਲ ਇਸ ਕਰਕੇ ਹੈ ਸਰ, ਜਦੋਂ ਤਸਵੀਰਾਂ ਸਾਡੇ ਕੋਲ ਸਾਹਮਣੇ ਆਉਂਦੀਆਂ ਆਕਸੀਜਨ ਦੀ ਘਾਟ ਕਰਕੇ ਮਰੀਜ਼ ਆ ਜਿਹੜੇ ਮਰਦੇ ਪਏ ਆ ਸਰ, ਅਸੀਂ ਉਹ ਸਰ ਵੀਡੀਓਜ਼ ਦੇਖਦੇ ਪਏ ਡਾਕਟਰ ਗਰਗ, ਸਰ ਉਦੋਂ ਲੱਗਦਾ ਕਿ ਬਹੁਤ ਭਿਆਨਕ ਹੈ ਸਭ ਕੁਝ ਇਹ, ਪਰ ਜਦੋਂ ਤੁਹਾਡੇ ਵਰਗੇ ਡਾਕਟਰ ਇਹ ਗੱਲ ਕਹਿੰਦੇ ਆ ਕਿ ਹੋਰ ਬਿਮਾਰੀਆਂ ਨਾਲ ਵੀ ਮੌਤਾਂ ਹੁੰਦੀਆਂ ਤੇ ਅਸੀਂ ਇਸ ਤੇ ਪੈਨਿਕ ਬਟਨ ਦੱਬ ਲਿਆ, ਉੱਥੇ ਡਾਕਟਰ ਗਰਗ ਤੁਸੀਂ ਕੀ ਕਹੋਗੇ? ਦੇਖੋ ਮੈਂ ਤਾਂ ਮਾਲੀ ਸਾਹਿਬ ਨਾਲ ਇਸ ਗੱਲ ਦੇ ਉੱਤੇ ਪੂਰਾ ਸਹਿਮਤ ਹਾਂ ਕਿ ਅਸੀਂ ਪੈਨਿਕ ਬਟਨ ਦੱਬਿਆ। ਅਸੀਂ ਮੌਤਾਂ ਦੀ ਗੱਲ ਕਰਦੇ ਹਾਂ, ਦੇਸ਼ ਦੇ ਵਿੱਚ 27,000 ਮੌਤ, 26,899 ਕਿ ਕਿੰਨੀਆਂ ਰੋਜ਼ ਹੁੰਦੀਆਂ ਨੇ, ਜੇ 27,000 ਮੌਤ ਦੇਖੀਏ ਤਾਂ 1,80,000 ਮੌਤ ਸਾਰੀ 10 ਕੁ ਦਿਨਾਂ ਦੀ ਬਣਦੀ ਹੈ, ਅਤੇ ਜੇ 10 ਦਿਨਾਂ ਦੀ 8 ਦਿਨਾਂ ਦੀ ਵਰਕੇ, 8 ਦਿਨਾਂ ਜਿੰਨੀਆਂ ਮੌਤਾਂ 14 ਮਹੀਨਿਆਂ 'ਚ ਹੋਈਆਂ ਨੇ, 8 ਦਿਨਾਂ 'ਚ ਵੈਸੇ ਨੋਰਮਲ ਉਨੀਆਂ ਹੋ ਜਾਂਦੀਆਂ ਨੇ, ਤਾਂ ਅਸੀਂ ਇੰਨਾ ਵੱਡਾ ਰੌਲਾ ਬਾਵੇਲਾ ਕਿਉਂ ਖੜਾ ਕਰਿਆ? ਇੱਕ ਤਾਂ ਇਹ ਹੈਗਾ ਕੁਐਸਚਨ, ਇਹ ਡਾਕਟਰ ਦੀਪਤੀ ਨੇ ਵੀ ਕਿਹਾ ਇਹ ਕਮਿਊਨਿਟੀ ਦਾ ਕੁਐਸਚਨ ਹੈ। ਕਮਿਊਨਿਟੀ ਲੈਵਲ 'ਤੇ ਅਸੀਂ ਦੇਖਦੇ ਹਾਂ ਵੀ ਕਿੰਨੀਆਂ ਬਿਮਾਰੀਆਂ ਨਾਲ ਹੋਰਾਂ ਨਾਲ ਵੀ ਤਾਂ ਮਰੀਜ਼ ਮਰ ਰਹੇ ਨੇ, ਉਹਨਾਂ 'ਤੇ ਸਾਨੂੰ ਕੋਈ ਚਿੰਤਾ ਹੀ ਨਹੀਂ ਹੈ। ਕਿੰਨੇ ਵਿੱਚ ਟੱਟੀਆਂ ਉਲਟੀਆਂ ਨਾਲ ਹੀ ਮਰੀ ਜਾਂਦੇ ਨੇ, ਮਾਲ ਨਿਊਟ੍ਰੀਸ਼ਨ ਨਾਲ ਮਰੀ ਜਾਂਦੇ ਨੇ, ਉਹਨਾਂ 'ਤੇ ਤਾਂ ਸਾਡੀ ਕੋਈ ਚਿੰਤਾ ਨਹੀਂ ਹੈ, ਬਲਕਿ ਅਸੀਂ ਉਹਨਾਂ ਦਾ ਖੋਲ੍ਹ ਲੈਂਦੇ ਮਾਲ ਨਿਊਟ੍ਰੀਸ਼ਨ, ਆ ਕਾਨੂੰਨ ਆ, ਖੇਤੀ ਕਾਨੂੰਨ ਰਾਹੀਂ ਮਾਲ ਨਿਊਟ੍ਰੀਸ਼ਨ ਹੋ ਰਿਹਾ। ਹੁਣ ਦੂਜੀ ਗੱਲ, ਇਹ ਹੈ ਵੀ ਪੈਨਿਕ ਬਟਨ ਕੱਲਾ ਇਹੀ ਨਹੀਂ ਹੈ ਕਿ ਦੂਜੀਆਂ ਬਿਮਾਰੀਆਂ ਕਰਕੇ ਅਸੀਂ ਦੱਬਿਆ ਹੋਇਆ, ਅਸੀਂ ਪੈਨਿਕ ਬਟਨ ਜਾਣ ਬੁੱਝ ਕੇ ਦੱਬਿਆ ਹੋਇਆ, ਕਿਉਂਕਿ ਅਸੀਂ ਜਿਹੜਾ ਕਰੋਨਾ ਦੇ ਵਾਸਤੇ ਸਮੇਂ ਸਿਰ ਕਹਿੰਦੇ ਆਈ ਕੁੜੀ ਦੀ ਜੰਨ 'ਚ ਬਿੰਨੋ ਕੁੜੀ ਦੇ ਕੰਨ, ਅਸੀਂ ਇਹ ਬਹਾਨਾ ਲਾਇਆ ਹੋਇਆ ਕਿ ਤਾਂ ਕਿ ਸਾਡਾ ਤੱਤਾ ਠੰਡਾ ਨਾਲ ਹੀ ਚੜ ਜੇ, ਅੱਗ ਲੱਗੀ ਤੋਂ ਮਸ਼ਕਾਂ ਦਾ ਭਾਅ ਕੋਈ ਨਹੀਂ ਪੁੱਛਦਾ। ਇਹ ਸਾਡੀ ਜਾਣ ਬੁੱਝ ਕੇ ਨਲਾਇਕੀ ਵੀ ਹੈ ਅਤੇ ਸਾਡੇ ਮਨ ਦੇ ਵਿੱਚ ਭ੍ਰਾਂਤੀ ਵੀ ਹੈ, ਕੋਈ ਹੋਰ ਕਿਸਮ ਦੀ, ਸਾਡੇ ਨਿਸ਼ਾਨੇ ਹੋਰ ਨੇ ਅਤੇ ਸਾਡਾ ਜਿਹੜਾ ਕਰਨ ਦੇ ਜਿਹੜੀ ਕਥਨੀ ਆ ਉਹ ਹੋਰ ਹੈ। ਉਹਦੇ ਵਿੱਚ ਕੀ ਹੋ ਰਿਹਾ? ਉਹਦੇ ਵਿੱਚ ਜਦ ਅਸੀਂ ਦੇਖਦੇ ਹਾਂ ਕਿ ਅਸੀਂ ਆਕਸੀਜਨ ਦੀ ਗੱਲ ਕਰਦੇ ਹਾਂ, ਅਸੀਂ ਵੈਂਟੀਲੇਟਰਾਂ ਦੀ ਗੱਲ ਕਰਦੇ ਹਾਂ, ਅਸੀਂ ਇੱਕ ਪੈਨਿਕ ਬਟਨ ਦਬਾਤਾ ਕਿ ਸਾਡੇ ਕੋਲ ਕੁਛ ਨਹੀਂ ਹੈ। ਆਕਸੀਜਨ ਦੀ ਬਾਅਦ 'ਚ ਮੈਂ ਗੱਲ ਚਾਹੁੰਦਾ, ਜਦ ਅਸੀਂ ਪੈਨਿਕ ਬਟਨ ਇਹ ਦਬਾਤਾ, ਸਾਡਾ 250 ਤੋਂ ਵੱਧ ਮੈਡੀਕਲ ਕਾਲਜ ਕੀ ਕਰਦਾ? 500-500 ਬੈੱਡ ਤਾਂ ਮਿਨੀਮਮ ਆ ਉੱਥੇ, ਅਤੇ ਸਾਡੇ ਕੋਲ 1,80,000 ਦੇ ਜਿਹੜੇ ਸਾਡੇ ਕੋਲ ਐਕਟਿਵ ਕੇਸ ਨੇ, 20 ਲੱਖ ਕੇਸ ਆ ਸਾਰੇ, 20 ਲੱਖ ਦੇ ਵਿੱਚ 0.6% ਸੀਰੀਅਸ ਕੇਸ ਨੇ, ਮੀਨਸ 12,000 ਕੇਸਾਂ ਵਾਸਤੇ ਜਿਹਦੇ ਕੋਲ 3,00,000-2,50,000 ਬੈੱਡ ਮੈਡੀਕਲ ਕਾਲਜਾਂ 'ਚ ਹੈ, ਉਹ 12,000 ਬੈੱਡਸ ਨੂੰ ਸੀਰੀਅਸ ਨੂੰ ਜਿਹਨਾਂ ਨੂੰ ਆਕਸੀਜਨ ਇੱਦਾਂ ਚਾਹੀਦੀ ਹੈ ਉਹਨੂੰ ਆਕਸੀਜਨ ਨਹੀਂ ਦੇ ਸਕਦਾ, ਚਲੋ 48,000 ਹੋਰ ਲਾਓ, 4 ਗੁਣਾ ਉਸ ਤੋਂ ਹੁੰਦੇ ਨੇ ਜਿਹਨਾਂ ਨੂੰ ਅਸੀਂ ਨਾਲੀ ਰਾਹੀਂ ਆਕਸੀਜਨ ਲਾ ਸਕਦੇ ਹਾਂ, ਉਹ ਠੀਕ ਵੀ ਹੋ ਜਾਂਦੇ ਨੇ। ਠੀਕ, ਸਾਨੂੰ 60,000 ਮਰੀਜ਼ਾਂ ਨੂੰ ਲਾਉਣ ਵਾਸਤੇ 3,00,000-2,50,000 ਬੈੱਡ ਦਾ ਸਾਡੇ ਕੋਲ ਮੈਡੀਕਲ ਕਾਲਜਾਂ 'ਚ ਹੈ, 1,50,000 ਬੈੱਡ ਸਾਡੇ ਕੋਲ ਡਿਸਟ੍ਰਿਕਟ ਲੈਵਲ ਦੇ ਹਸਪਤਾਲਾਂ 'ਚ ਹੈ, ਫਿਰ ਇਸ ਤੋਂ ਅੱਗੇ 1,50,000 ਬੈੱਡ ਸਾਡੇ ਕੋਲ ਤਹਿਸੀਲ ਲੈਵਲ ਹਸਪਤਾਲਾਂ 'ਚ ਹੈ, ਕਮਿਊਨਿਟੀ ਲੈਵਲ ਦੇ ਸਾਡੇ ਕੋਲ ਇੰਨੇ ਹਸਪਤਾਲ ਨੇ, ਆਕਸੀਜਨ ਲਾਉਣਾ ਤਾਂ ਲੋਕ ਤਾਂ ਘਰਾਂ 'ਚ ਲਾ ਲੈਂਦੇ ਨੇ। ਸੋ ਇਹ ਅਸੀਂ ਜਾਣ ਬੁੱਝ ਕੇ
ਅਸੀਂ ਨਾ ਤਾਂ ਤਿਆਰੀ ਕਰੀ ਅਸੀਂ ਹਰੇਕ ਚੀਜ਼ ਨੂੰ ਜਿਵੇਂ ਆਪਾਂ ਕਹਿੰਦੇ ਨਾ ਵੀ ਮੈਨੂੰ ਸੁਪਰ ਸਪੈਸ਼ਲਿਸਟ ਚਾਹੀਦਾ ਜੀ ਦਿਖਾਉਣ ਵਾਸਤੇ ਅਸੀਂ ਇੱਕ ਟ੍ਰੈਂਡ ਪੈਦਾ ਕਰਤਾ ਵੀ ਵੱਡੇ ਹਸਪਤਾਲ 'ਚ ਦਾਖਲ ਹੋਏ ਬਿਨਾਂ ਤੁਹਾਡਾ ਇਲਾਜ ਨਹੀਂ ਹੋਣਾ ਜਦਕਿ ਬਿਮਾਰੀ ਐਸੀ ਹੈ 95% ਮਰੀਜ਼ ਘਰੇ ਠੀਕ ਹੋਣ ਵਾਲੇ ਸੀ ਜਿਨ੍ਹਾਂ ਨੂੰ ਨਾਲ ਕੋਈ ਹੋਰ ਬਿਮਾਰੀ ਹੈ ਵੱਡੀ ਉਮਰ ਹੈ ਕੋਮਾਰਬਿਟੀਜ਼ ਨੇ ਡਾਇਬਟੀਜ਼ ਹੈ ਸ਼ੂਗਰ ਹੈ ਉਹਨਾਂ ਨੂੰ ਸਾਨੂੰ ਹਸਪਤਾਲਾਂ 'ਚ ਦਾਖਲ ਕਰਾਉਣਾ ਪੈਣਾ ਸੀ ਉਦੋਂ ਅੱਗੇ ਜਿਹੜੇ ਉਹਨਾਂ 'ਚੋਂ ਸੀਰੀਅਸ ਹੁੰਦੇ ਨੇ ਉਹਨਾਂ ਨੂੰ ਸਾਨੂੰ ਵੱਡੇ ਜਿਹੜੇ ਤਰਸ਼ਰੀ ਕੇਅਰ ਦੇ ਸੈਂਟਰ ਨੇ ਉੱਥੇ ਲਿਜਾਣਾ ਸੀ ਅਸੀਂ ਉਹ ਵੰਡ ਨਹੀਂ ਕਰੀ ਉਹ ਵੰਡ ਨਾ ਕਰਨ ਕਰਕੇ ਹਸਪਤਾਲਾਂ 'ਚ ਕਿਉਂ ਕ੍ਰੀਏਟ ਕਰਤਾ ਤੁਹਾਡਾ ਇਸ਼ਾਰਾ ਬਹੁਤ ਵੱਡਾ ਐਂਬੂਲੈਂਸ 'ਚ ਮਰੀਜ਼ ਮਰਨ ਲੱਗੇ ਰੌਲਾ ਪੈਣ ਲੱਗੇ ਜਾਨ ਬੁੱਝ ਕੇ ਪਵਾ ਰਿਹਾ ਤੁਹਾਡਾ ਇਸ਼ਾਰਾ ਬੜਾ ਵੱਡਾ ਡਾਕਟਰ ਕਰ ਮੈਂ ਵਾਪਸ ਆਊਂਗਾ ਸਰ ਇਹ ਇਸ਼ਾਰਾ ਤੁਹਾਡਾ ਮੈਨੂੰ ਲੱਗਦਾ ਉੱਧਰ ਜਾ ਰਿਹਾ ਕਿ ਜਿਹੜੇ ਕਾਰੋਬਾਰੀ ਹੈ ਜਿਨ੍ਹਾਂ ਨੇ ਸਿਹਤ ਦੇ ਨਾਂ 'ਤੇ ਕਾਰੋਬਾਰ ਸ਼ੁਰੂ ਕੀਤਾ ਹੋਇਆ ਉੱਧਰ ਇਸ਼ਾਰਾ ਜਾ ਰਿਹਾ ਡਾਕਟਰ ਗਰਗ ਦਾ ਪਤਾ ਨਹੀਂ ਡਾਕਟਰ ਗਰਗ ਕਿੰਨਾ ਸਹੀ ਦੱਸਦੇ ਪਏ ਮੈਨੂੰ ਨਹੀਂ ਪਤਾ ਗਾ ਪਰ ਜਿਹੜੇ ਨਾਲ ਦੋ ਡਾਕਟਰ ਬੈਠੇ ਆ ਉਹ ਹਾਮੀ ਭਰਨਗੇ ਵਾਪਸ ਆ ਰਹੇ ਕਰੋਨਾ ਮਹਾਂਮਾਰੀ ਵਿਰੁੱਧ ਸਾਡਾ ਸਿਸਟਮ ਵੈਂਟੀਲੇਟਰ ਤੋਂ ਕਿਵੇਂ ਬਚ ਸਕੇਗਾ ਡਾਕਟਰ ਮਾਲੀ ਤੁਸੀਂ ਡਾਕਟਰ ਗਰਗ ਨਾਲ ਇਤਫਾਕ ਰੱਖਦੇ ਹੋ ਐਵੇਂ ਹਾਂ 'ਚ ਨਾ ਹਾਂ ਮਿਲਾ ਦਿਓ ਸਰ ਜੇ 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 ਮੈਂ ਡਾਕਟਰ ਮਾਲੀ ਮੇਰਾ ਸਵਾਲ ਸੁਣ ਲਓ ਸਰ ਇੱਕ ਪਾਸੇ ਪੋਲੀਟੀਕਲ ਲੋਕ ਆ ਸਾਰੇ ਟਵਿੱਟਰ ਭਰਿਆ ਪਿਆ ਉਹਨਾਂ ਨੇ ਸੋਸ਼ਲ ਮੀਡੀਆ ਭਰਿਆ ਪਿਆ ਸਾਰਾ ਮਦਦ ਮੰਗ ਕੇ ਦੂਜੇ ਪਾਸੇ ਜਦੋਂ ਡਾਕਟਰ ਗਰਗ ਇਹ ਕਹਿਣ ਕਿ ਇਹ ਮੈਨੂੰ ਇਉਂ ਲੱਗਦਾ ਕਿ ਕਾਰੋਬਾਰੀ ਆ ਜਿਹੜੇ ਇਹਦੇ ਵਿੱਚ ਮਾਮਲਾ ਸਾਰਾ ਉਹਨਾਂ ਦਾ ਫਸਿਆ ਹੋਇਆ ਡਾਕਟਰ ਮਾਲੀ ਤੁਸੀਂ ਸਹਿਮਤ ਹੋ ਇਹਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਇਹ ਸਾਡਾ ਸਮਾਜ ਜਿਹੜਾ ਹੈਗਾ ਕਰਪਸ਼ਨ ਦੇ ਨਾਲ ਬੇਈਮਾਨੀ ਨਾਲ ਠੱਗੀ ਨਾਲ ਵੋਟਿੰਗ ਦੇ ਨਾਲ ਔਰ ਜਿਹੜੀ ਜਮ੍ਹਾਂਖੋਰੀ ਦੇ ਨਾਲ ਇਹ ਤਾਂ ਇਤਿਹਾਸ ਸਵਾ ਹੈ ਇਸ ਚੀਜ਼ ਦਾ ਅੱਜ ਨਵੀਂ ਚੀਜ਼ ਤਾਂ ਕੋਈ ਨਹੀਂ ਮਹਾਮਾਰੀ ਦੇ ਦੌਰ ਦੇ ਵਿੱਚ ਤੁਸੀਂ ਕਿਸੇ ਦੀ ਜ਼ਿੰਦਗੀ ਬਚਾਉਣ ਵਾਲੇ ਟੀਕੇ ਜਿਹੜੇ ਚੰਦ ਪੈਸਿਆਂ ਦੀ ਬਦੌਲਤ ਉਹ ਕਿਸੇ ਉੱਥੋਂ ਚੋਰੀ ਚਿਸਕਾਰੀ ਕਰਕੇ ਤੁਸੀਂ ਠੱਗੀ ਮਾਰ ਕੇ ਜਾਂ ਬੇਈਮਾਨੀ ਕਰਕੇ ਕਿਸੇ ਇੰਤਜ਼ਾਮ ਪੂਰੇ ਹੈ ਮੈਨੂੰ ਸਰ ਉਹਨਾਂ ਦੇ ਦੋ ਬਿਆਨਾਂ ਵਿੱਚ ਫਰਕ ਸਮਝਾ ਦੋ ਸਰ ਬੈੱਡ ਕਿੱਥੇ ਚਲੇ ਗਏ ਫਿਰ ਬੈੱਡ ਕਿਤੇ ਨਹੀਂ ਗਏ ਜੀ ਬੈੱਡ ਉੱਥੇ ਪ੍ਰੋਜੈਕਟ ਨਹੀਂ ਹੋਏ ਡਾਕਟਰ ਗਰਗ ਨਾਲ ਮੈਂ ਸਹਿਮਤ ਹਾਂ ਬਿਲਕੁਲ 250 ਮੈਡੀਕਲ ਕਾਲਜ ਦੇ ਵਿੱਚ 250 ਦੇ ਜੋ 500 ਦੇ ਬੈੱਡ ਹਸਪੀਟਲ ਨੇ ਉਹਨਾਂ ਕੋਵਿਡ ਸੂਟ ਕਨਵਰਟ ਹੋ ਰਹੇ ਆ ਧਰਮਸ਼ਾਲਾ ਹੋ ਰਹੀ ਹੈ ਹੋਟਲ ਕਨਵਰਟ ਹੋ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀਗੇ ਸਾਡੇ ਕੋਲ ਬੰਦੋਬਸਤ ਪੂਰੇ ਆ ਸਰ ਉਹੀ ਅਰਵਿੰਦ ਕੇਜਰੀਵਾਲ ਕਹਿੰਦੇ ਆ ਵੀ ਮੈਂ ਤੁਹਾਡੇ ਤੋਂ ਲੁਕੋ ਨਹੀਂ ਰਿਹਾ ਕੁਛ ਹਾਲਾਤ ਠੀਕ ਨਹੀਂ ਹੈਗੇ ਜਦ ਬੰਦੋਬਸਤ ਪੂਰੇ ਸੀ ਉਹਨਾਂ ਨੇ ਬੰਦੋਬਸਤ ਪੂਰੇ ਕੀਤੇ ਹਰ ਰੋਜ਼ ਸ਼ਾਮ ਨੂੰ ਅਪਡੇਟ ਹੁੰਦੀ ਸੀ ਇੰਨੇ ਮਰੀਜ਼ ਵੱਧ ਰਹੇ ਇੰਨੇ ਬੈੱਡ ਅਸੀਂ ਇੰਨੇ ਸਟੇਰੀਆਂ ਕਨਵਰਟ ਕਰਤੇ ਇੰਨੇ ਸਕੂਲ ਕਨਵਰਟ ਕਰਤੇ ਇਹ ਹਸਪੀਟਲ ਦੀਆਂ ਸੇਵਾਵਾਂ ਨੂੰ ਆਗਮੈਂਟ ਕਰ ਦਿੱਤਾ ਤੇ ਮਜ਼ਬੂਤ ਕਰਤਾ ਹੁਣ ਬੇਤਹਾਸ਼ਾ ਜਿਹਾ ਦਿਨ ਹੈ ਇੱਕ ਦਿੱਲੀ 2.5 ਕਰੋੜ ਦਾ ਸ਼ਹਿਰ ਹੈ ਉਹਦੇ ਵਿੱਚ ਜਿੰਨੀਆਂ ਕੁ ਸਿਹਤ ਸੇਵਾਵਾਂ ਇੰਸਟੀਟਿਊਸ਼ਨ ਆਪੋ ਆਪ ਪੈਦਾ ਹੋ ਨਹੀਂ ਸਕਦੇ ਹੁਣ ਉਹਨਾਂ ਨੇ ਸੱਚਾਈ ਹੋਈ ਉਹ ਵੀ ਸੱਚਾਈ ਸੀਗੀ ਜੀ ਆ ਸੱਚਾਈ ਹੈ ਅੱਜ ਉਹ ਜਿਹੜੇ ਹੈਗੇ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਉਹਨਾਂ ਤੋਂ ਵੱਧ ਰਹੀਆਂ ਜ਼ਰੂਰਤਾਂ ਜਿਹੜੀਆਂ ਤੇ ਉਹਨਾਂ ਨੇ ਹੱਥ ਜੋੜ ਕੇ ਮੰਗੀਆਂ ਕਿ ਜਦੋਂ ਕਰਦੇ ਸਾਨੂੰ ਦਿਓ ਇਹਦੇ ਵਿੱਚ ਗਲਤ ਕੁਛ ਨਹੀਂ ਚਲੋ ਠੀਕ ਹੈ ਡਾਕਟਰ ਦੀਪ ਜੀ ਸਰ ਜਿਹੜਾ ਨਾਸਿਕ ਵਿੱਚ ਹਾਦਸਾ ਹੋਇਆ ਐਡਾ ਵੱਡਾ ਕਮਿਊਨਿਟੀ ਦਾ ਉਹ ਵੀ ਸਵਾਲ ਹੈਗਾ ਸਰ ਆਕਸੀਜਨ ਲੀਕ ਹੋਈ ਹੈ ਵੈਂਟੀਲੇਟਰ 'ਤੇ ਮਰੀਜ਼ ਸੀਗੇ ਉਹ ਸਰ ਉਸ ਮਾਮਲੇ ਨੇ ਇਸ ਪੂਰੇ ਕਰੋਨਾ ਮਹਾਂਮਾਰੀ ਦੇ ਸੰਕਟ ਨੂੰ ਸਾਡੇ ਸਾਹਮਣੇ ਹੋਰ ਵੱਡਾ ਕਰਕੇ ਖੜਾ ਕੀਤਾ ਡਾਕਟਰ ਦੀਪਤੀ ਉਹ ਅਣਗਹਿਲੀ ਹੈ ਦੇਖੋ ਉਹ ਤਾਂ ਹੈ ਹੀ ਦੇਖੋ ਸਾਰੇ ਸਿਸਟਮ ਦੀ ਜਦੋਂ ਆਪਾਂ ਸੋਚਦੇ ਹੈਗੇ ਵੀ ਜਦੋਂ ਇਹ ਹਾਦਸੇ ਵਾਪਰਦੇ ਆ ਤੇ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਸਾਡੀ ਅਣਗਹਿਲੀ ਹੁੰਦੀ ਹੈ ਮੈਂ ਪਰ ਜਿਹੜੀ ਗੱਲ ਡਾਕਟਰ ਗਰਗ ਕੀ ਕੀਤੀ ਮੈਂ ਉਹਨੂੰ ਇੱਕ ਹੋਰ ਅੱਗੇ ਥੋੜਾ ਤੋੜਨਾ ਚਾਹੁੰਦਾ ਸੀਗਾ ਵੀ ਜਦੋਂ ਉਹ ਕਹਿੰਦੇ ਉਹ ਤਾਂ ਸਿਵਲ ਹਸਪਤਾਲ ਤੇ ਮੈਡੀਕਲ ਕਾਲਜ ਦੀ ਗੱਲ ਕਰਦੇ ਆ ਮੈਂ ਕਹਿੰਦਾ ਅਸੀਂ ਪ੍ਰਾਇਮਰੀ ਹੈਲਥ ਸੈਂਟਰ ਬਣਾਏ ਹੋਏ ਆ ਅਸੀਂ ਕਮਿਊਨਿਟੀ ਹੈਲਥ ਸੈਂਟਰ ਬਣਾਏ ਹੋਏ ਆ ਜਿਹੜੇ ਕਮਿਊਨਿਟੀ ਦੇ ਨਾਲ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਨੇ ਕਿਤੇ ਲੋਕਾਂ ਨਾਲ ਜੁੜੇ ਹੋਏ ਨੇ ਬਿਲਕੁਲ ਉੱਥੇ ਕਮਿਊਨਿਟੀ ਹੈਲਥ ਸੈਂਟਰ ਤੇ 4 ਸਪੈਸ਼ਲਿਸਟਾਂ ਦੀ ਪੋਸਟਾਂ ਹੈਗੀਆਂ ਨੇ ਪ੍ਰਾਇਮਰੀ ਹੈਲਥ ਸੈਂਟਰ ਦੇ ਉੱਤੇ 4 ਡਾਕਟਰ ਹੁੰਦੇ ਨੇ ਇੱਕ ਸਪੈਸ਼ਲਿਸਟ ਹੁੰਦਾ 2 ਦੂਜੇ ਮੈਡੀਕਲ ਅਫਸਰ ਹੁੰਦੇ ਨੇ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਇੰਤਜ਼ਾਮ ਕਰ ਸਕਦੇ ਸੀ ਪਰ ਅਸੀਂ ਆਪਣੇ ਉਸ ਜ਼ਰੂਰ ਜਿਹੜਾ ਹੈਗਾ ਇਸਤੇਮਾਲ ਨਹੀਂ ਕੀਤਾ ਇਹ ਗੱਲ ਮੈਂ ਹੋਰ ਜਿਹੜੀ ਉਹਨਾਂ ਨਾਲ ਸੰਬੰਧੀ ਜਾਂ ਇਸ ਤਰੀਕੇ ਨਾਲ ਜਿਹੜੀ ਗੱਲ ਕਰ ਰਹੇ ਕਿ ਤੁਸੀਂ ਜਾਂ ਵੀ ਅਮੀਰਾਂ ਦੇ ਵਾਸਤੇ ਜਾਂ ਬਿਜ਼ਨਸ
ਬੱਚੇ ਨੇ ਹੈਗੇ ਨੇ ਹੈਲਥ ਸਿਸਟਮ ਵਿੱਚ ਆ ਰਿਹਾ ਹੈਗਾ ਤੇ ਆਪਾਂ ਇਹ ਗੱਲ ਕਹਿੰਦੇ ਰਹੇ ਹਾਂ ਕਿ ਕਰੋਨਾ ਜਿਹੜਾ ਹੈਗਾ ਕਿਸੇ ਵੀ ਮਤਲਬ ਕਿ ਭੇਦਭਾਵ ਨਹੀਂ ਕਰਦਾ ਅਮੀਰ ਗਰੀਬ ਦੇ ਵਿੱਚ ਪਰ ਮੈਂ ਕਹਿੰਦਾ ਇਹਦੇ 'ਚ ਭੇਦਭਾਵ ਉੱਥੇ ਨਜ਼ਰ ਆਉਂਦਾ ਜਦੋਂ ਇੱਕ ਅਮੀਰ ਆਦਮੀ ਨੂੰ ਜਾਂ ਇੱਕ ਐਕਟਰ ਨੂੰ ਜਾਂ ਕਿਸੇ ਪੋਲੀਟੀਕਲ ਬੰਦੇ ਨੂੰ ਕਰੋਨਾ ਹੁੰਦਾ ਹੈਗਾ ਉਹ ਸਿੱਧਾ ਵਿਧਾਨਤਾ ਵਿੱਚ ਜਾਂਦਾ ਹੈਗਾ ਉਹ ਠੀਕ ਹੋ ਕੇ ਬਾਹਰ ਆ ਜਾਂਦਾ ਹੈ ਮਰ ਕੌਣ ਰਹੇ ਨੇ ਜਿਹਨਾਂ ਨੂੰ ਸ਼ਮਸ਼ਾਨ ਘਰ ਵਿੱਚ ਥਾਂ ਨਹੀਂ ਮਿਲਦੀ ਉਹ ਕੌਣ ਨੇ ਇਹ ਇੱਥੇ ਇੱਥੇ ਭੇਦਭਾਵ ਹੈਗਾ ਜੋ ਸਾਡੀ ਪੂਰੀ ਤਸਵੀਰ ਨੂੰ ਸਾਹਮਣੇ ਰੱਖਦਾ ਹੈਗਾ ਕਿ ਕਿਵੇਂ ਮਤਲਬ ਕਿ ਜਿਹੜਾ ਪੋਲੀਟੀਕਲ ਸਿਸਟਮ ਹੈਗਾ ਉਹ ਹੈਲਥ ਸਰਵਿਸਿਜ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰ ਰਿਹਾ ਜਿਹੜੇ ਗਰੀਬ ਨੇ ਜਿਹੜਾ ਅਮੀਰ ਆਦਮੀ ਹੈਗਾ ਉਹ ਚਾਹੇ ਸਾਡੇ ਪੰਜਾਬ ਦਾ ਸੁਖਬੀਰ ਬਾਦਲ ਹੋ ਸਿਮਰਤ ਕੌਰ ਹੋਵੇ ਸਿੱਧੇ ਸਿੱਧੇ ਵਿਧਾਨਤਾ ਵਿੱਚ ਚੱਲ ਜਾਂਦੇ ਹੈਗੇ ਨੇ ਤੇ ਜਾਂ ਸਾਡੇ ਅਮਿਤ ਸ਼ਾਹ ਨੇ ਉਹ ਸਿੱਧੇ ਵਿਧਾਨਤਾ ਵਿੱਚ ਚੱਲ ਜਾਂਦੇ ਨੇ ਸਾਡਾ ਗਰੀਬ ਇਹ ਇਹ ਦੱਸੋ ਇਹ ਪੀਜੀਆਈ ਕਿਉਂ ਨਹੀਂ ਜਾਂਦੇ ਇਹ ਏਮਸ ਵਿੱਚ ਕਿਉਂ ਨਹੀਂ ਜਾਂਦੇ ਜਾਂ ਸਾਡੇ ਮੈਡੀਕਲ ਕਾਲਜਾਂ ਦੇ ਜਿਹੜੇ ਹੈਗੇ ਨੇ ਸਪੈਸ਼ਲਿਸਟ ਉੱਥੇ ਵੀ ਉਹੀ ਸਪੈਸ਼ਲਿਸਟ ਨੇ ਜਿਹੜੇ ਮਤਲਬ ਕਿ ਉਹਨਾਂ ਨੂੰ ਬਚਾ ਸਕਦੇ ਨੇ ਉਹਨਾਂ 'ਤੇ ਹੁਣ ਵਿਸ਼ਵਾਸ ਕਿਉਂ ਨਹੀਂ ਹੈਗਾ ਫਿਰ ਇੱਕ ਗਰੀਬ ਆਦਮੀ ਨੂੰ ਮਤਲਬ ਕਿਵੇਂ ਇਹ ਉਹ ਵਿਸ਼ਵਾਸ ਕਰੂਗਾ ਕਿ ਮੈਂ ਇੱਥੇ ਜਾਵਾਂ ਫਿਰ ਜਦੋਂ ਉਹ ਸਾਡੇ ਮੈਡੀਕਲ ਕਾਲਜ ਦੇ ਗੇਟ 'ਤੇ ਆਉਂਦਾ ਹੈਗਾ ਪਤਾ ਕਰਦਾ ਹੈਗਾ ਵੀ ਇੱਥੇ ਸੀਟੀ ਸਕੈਨ ਹੈ ਨਹੀਂ ਹੈ ਆਕਸੀਜਨ ਹੈ ਨਹੀਂ ਹੈ ਆਈ ਸੀ ਯੂ ਬੈੱਡ ਹੈ ਨਹੀਂ ਹੈ ਵੈਂਟੀਲੇਟਰ ਹੈ ਨਹੀਂ ਹੈ ਫਿਰ ਉਹ ਕਿੱਥੇ ਜਾਊਗਾ ਉਹ ਫਿਰ ਆਈ ਵੀ 'ਚ ਜਾਊਗਾ ਫੋਰਟਿਸ ਵਿੱਚ ਜਾਊਗਾ ਮੈਥਸ ਵਿੱਚ ਜਾਊਗਾ ਤਾਂ ਕਹਿਣ ਦਾ ਮਤਲਬ ਇਹ ਇੱਕ ਡਿਵਾਈਡ ਬੜਾ ਸਾਹਮਣੇ ਸਾਫ਼ ਸਪਸ਼ਟ ਹੋ ਜਾਂਦਾ ਹੈਗਾ ਕਿ ਕਮਿਊਨਿਟੀ ਦੇ ਜਿਹੜੇ ਲੋਕ ਹੈਗੇ ਨੇ ਜਿਹਨਾਂ ਨੂੰ ਪ੍ਰਾਇਮਰੀ ਹੈਲਥ ਸੈਂਟਰ ਦੇ ਵਿੱਚ ਤੁਸੀਂ ਆਰਾਮ ਨਾਲ ਠੀਕ ਕਰ ਸਕਦੇ ਹੋ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਵੀ ਉਹਨੂੰ ਠੀਕ ਕਰ ਸਕਦੇ ਹੋ ਉਹਨੂੰ ਤੁਸੀਂ ਧੱਕ ਰਹੇ ਹੋ ਉਹਨਾਂ ਲੋਕਾਂ ਦੇ ਉਹਨੂੰ ਉਸੇ ਹਸਪਤਾਲਾਂ ਦੇ ਵਿੱਚ ਜਿੱਥੇ ਉਹ 10-12 ਲੱਖ ਰੁਪਇਆ ਦੇ ਕੇ ਸੁੱਟਦਾ ਹੈਗਾ ਆਪ 10-12 ਦਿਨਾਂ ਦੇ ਬਾਅਦ ਲੀਡਰ ਜਾ ਰਹੇ ਆ ਸਰ ਇਹ ਕਿਤੇ ਉਹਨਾਂ ਦੀ ਮਾਰਕੀਟਿੰਗ ਤਾਂ ਨਹੀਂ ਕੀਤੀ ਜਾ ਰਹੀ ਸਰ ਮੈਨੂੰ ਵੀ ਮੈਂ ਵੀ ਥੋੜਾ ਸਮਝਣਾ ਚਾਹੁੰਦਾ ਸਰ ਦੇਖੋ ਇਹ ਤਾਂ ਉਹਨਾਂ ਦੀ ਹੁਣ ਮਾਨਸਿਕਤਾ ਹੈਗੀ ਹੀ ਕਿੱਥੇ ਮਤਲਬ ਕਿ ਉਹ ਸਿਰਫ ਦਿਖਾਉਣਾ ਚਾਹੁੰਦੇ ਨੇ ਕਿ ਸੱਚੀ ਵਿੱਚ ਉਹਨਾਂ ਨੂੰ ਹੋਇਆ ਪਰ ਹੋਇਆ ਵੀ ਹੈ ਤਾਂ ਸਾਡਾ ਸਾਡੇ ਆਪਣੇ ਹਸਪਤਾਲ ਜਿਹੜੇ ਉਹਨਾਂ ਨੇ ਬਣਾਏ ਨੇ ਮੈਂ ਕਹਿੰਦਾ ਵੀ ਮਤਲਬ ਕਿ ਆਪਾਂ ਇੱਕ ਸਰਕਾਰ ਦੀ ਬਾਦਲ ਸਰਕਾਰ ਵੀ ਆਈ ਹੈਗੀ ਹੈ ਹੁਣ ਕਾਂਗਰਸ ਸਰਕਾਰ ਵੀ ਹੈਗੀ ਹੈ ਮੈਡੀਕਲ ਕਾਲਜ ਜਿਹੜੇ ਨੇ ਤੁਸੀਂ ਆ ਕੇ ਇੱਥੇ ਲੱਖਾਂ ਰੁਪਈਆ ਦੇ ਜਾਂਦੇ ਹੋ ਕਰੋੜਾਂ ਰੁਪਈਆ ਦੇ ਜਾਂਦੇ ਹੋ ਕਿ ਆਹ ਬਣਾਇਆ ਜਾਵੇ ਆਹ ਬਣਾਇਆ ਜਾਵੇ ਆਹ ਖਰੀਦਿਆ ਜਾਵੇ ਫਿਰ ਇਸਤੇਮਾਲ ਕਿਉਂ ਨਹੀਂ ਕਰਦੇ ਤੁਸੀਂ ਠੀਕ ਹੈ ਸਰ ਡਾਕਟਰਦੀਪ ਜੀ ਤੁਹਾਡੇ ਇੱਕ ਆਰਟੀਕਲ ਪੜ੍ਹ ਰਿਹਾ ਸੀ ਮੈਂ ਤੁਸੀਂ ਕਹਿ ਰਹੇ ਸੀ ਅਸੀਂ ਸਬਕ ਕੁਛ ਨਹੀਂ ਸਿੱਖਿਆ ਇਸ ਤੋਂ ਪਹਿਲਾਂ ਵੀ ਤੁਸੀਂ ਇਹ ਗੱਲ ਕਹੀ ਹੈ ਲੋਕਡਾਊਨ ਤੋਂ ਸਰ ਲੋਕਡਾਊਨ ਤੱਕ ਹੀ ਖੜ੍ਹੇ ਹਾਂ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੇ ਹਾਲਾਂਕਿ ਕਿਹਾ ਕਿ ਲੋਕਡਾਊਨ ਸਾਡਾ ਆਖਰੀ ਹੱਲ ਹੋਣਾ ਚਾਹੀਦਾ ਉਸ ਦੇ ਬਾਵਜੂਦ ਸਰ ਲੋਕਡਾਊਨ ਦਾ ਡਰ ਇੰਨਾ ਕੁ ਹੈ ਕਿ ਕਮਿਊਨਿਟੀ ਸਰ ਪਲਾਨ ਕਰਨ ਲੱਗ ਪਈ ਹੈ ਤੁਹਾਡੇ ਇਲਾਕਿਆਂ 'ਚੋਂ ਪਲਾਨ ਕਰਦੀ ਪਈ ਸਰ ਜਿੱਥੇ ਤੁਸੀਂ ਰਹਿੰਦੇ ਹੋ ਡਾਕਟਰਦੀਪ ਜੀ ਤੁਸੀਂ ਤਸਵੀਰਾਂ ਦੇਖਦੇ ਹੋਵੋਗੇ ਨਹੀਂ ਸਰ ਗੱਲ ਉਹੀ ਹੈਗੀ ਹੈ ਕਿ ਸਾਨੂੰ ਵਿਸ਼ਵਾਸ ਨਹੀਂ ਹੈਗਾ ਦੇਖੋ ਸਾਨੂੰ ਸਰਕਾਰ 'ਤੇ ਵਿਸ਼ਵਾਸ ਨਹੀਂ ਹੈਗਾ ਸਭ ਤੋਂ ਵੱਡੀ ਗੱਲ ਹੈਗੀ ਹੈ ਉਹ ਸਰਕਾਰ 'ਤੇ ਵਿਸ਼ਵਾਸ ਇਸ ਕਰਕੇ ਨਹੀਂ ਬਣਦਾ ਕਿਉਂਕਿ ਸਰਕਾਰ ਦੋਗਲੇਪਨ ਨਾਲ ਆਪਣਾ ਵਿਵਹਾਰ ਕਰਦੀ ਹੈ ਜੇ ਮੈਂ ਕਿਹਾ ਕਿ ਉਹ ਆਪਣਾ ਇਲਾਜ ਉੱਥੇ ਨਹੀਂ ਕਰਾਉਂਦੀ ਜਿੱਥੇ ਲੋਕਾਂ ਨੂੰ ਵੇਚਣਾ ਚਾਹੁੰਦੀ ਹੈ ਇਸੇ ਤਰੀਕੇ ਦੇ ਨਾਲ ਸਾਨੂੰ ਵਿਸ਼ਵਾਸ ਨਹੀਂ ਕਿ ਸਾਨੂੰ ਰੋਟੀ ਵੀ ਖਵਾ ਦੇਣਗੇ ਮੈਂ ਗੱਲ ਕਰਦਾ ਕਿ ਦਿੱਲੀ ਤੋਂ ਬਹੁਤ ਲੋਕ ਪ੍ਰਦਾਨ ਕਰ ਰਹੇ ਨੇ ਬਹੁਤ ਉੱਥੇ ਆ ਰਹੀਆਂ ਨੇ ਸਟੇਸ਼ਨ 'ਤੇ ਖੜਾ ਹੈਗਾ ਕਿ ਆਮ ਆਦਮੀ ਪਾਰਟੀ ਦੇ ਉੱਥੇ ਵਰਕਰ ਜਾ ਕੇ ਉਹਨਾਂ ਨੂੰ ਰੋਕ ਨਹੀਂ ਸਕਦੇ ਜਿਹੜੀ ਇਹਨਾਂ ਦੀ ਬਹੁਤ ਵੱਡੀ ਬੰਦਾ ਦੀ ਉੱਥੇ ਫੌਜ ਹੈਗੀ ਹੈ ਉੱਥੇ ਕਹਿਣ ਵੀ ਤੁਸੀਂ ਰੋਕੋ ਮੈਂ ਰੋਟੀ ਦੇਊਂਗਾ ਕਹਿਣਾ ਵੱਖਰੀ ਗੱਲ ਹੁੰਦੀ ਹੈ ਕਿ ਮੈਂ ਹੂੰ ਨਾ ਇਹ ਗੱਲ ਕਹਿਣੀ ਵੱਖਰੀ ਗੱਲ ਹੈਗੀ ਹੈ ਉੱਥੇ ਨਜ਼ਰ ਆਉਣਾ ਵੱਖਰੀ ਗੱਲ ਇਹ ਗੱਲ ਵੀ ਇੱਥੇ ਠੀਕ ਹੈ ਹਾਲਾਂਕਿ ਐਲਜੀ ਨੇ ਵੀ ਅਪੀਲ ਕੀਤੀ ਹੈ ਮੁੱਖ ਮੰਤਰੀ ਨੇ ਵੀ ਅਪੀਲ ਕੀਤੀ ਹੈ ਪਰ ਉਹ ਲੋਕ ਸੁਣਦੇ ਨਹੀਂ ਪਏਗੇ ਇਹਨਾਂ ਦੀ ਗੱਲ ਡਾਕਟਰ ਗਰਗ ਸਰ ਗੱਲ ਵਿਸ਼ਵਾਸ ਦੀ ਆ ਰਹੀ ਹੈ ਸਰ ਡਾਕਟਰ ਗਰਗ ਸਰ ਹੁਣ ਇਹ ਪੋਲੀਟੀਕਲ ਲੋਕਾਂ 'ਤੇ ਲੋਕਾਂ ਤੋਂ ਵਿਸ਼ਵਾਸ ਉੱਠਦਾ ਪਿਆ ਸਰ ਡਾਕਟਰਸ 'ਤੇ ਵਿਸ਼ਵਾਸ ਹੁਣ ਕਿਵੇਂ ਕੀਤਾ ਜਾਵੇ ਇੱਕ ਪਾਸੇ ਤੁਸੀਂ ਕਹਿ ਰਹੇ ਉਹਦੇ ਵਿੱਚ ਕਾਰੋਬਾਰੀ ਲੱਗੇ ਹੋਏ ਸਰ ਫਿਰ ਤਾਂ ਸਵਾਲ ਸਾਰੇ ਸਿਸਟਮ 'ਤੇ ਖੜਾ ਹੋ ਗਿਆ ਡਾਕਟਰ ਗਰਗ ਵਿਸ਼ਵਾਸ ਕਿਹਨੇ 'ਤੇ ਕਰੀਏ ਕੱਲ੍ਹ ਨੂੰ ਤਾਂ ਮੇਰੇ 'ਤੇ ਵੀ ਉਂਗਲ ਉੱਠ ਜੂਗੀ ਭਾਈ ਜਿਹਨਾਂ ਡਾਕਟਰਸ ਨੂੰ ਤੂੰ ਬਿਠਾਇਆ ਸੀਗਾ ਉਹਨਾਂ 'ਤੇ ਵੀ ਅਸੀਂ ਵਿਸ਼ਵਾਸ ਕਿਵੇਂ ਕਰੀਏ ਡਾਕਟਰ ਗਰਗ ਮੇਰੇ 'ਤੇ ਵੀ ਉਂਗਲ ਉੱਠੂਗੀ ਕੱਲ੍ਹ ਨੂੰ ਬਿਲਕੁਲ ਠੀਕ ਹੈ ਕਿ ਪੀਜੀ ਸਮਾਜ ਚੱਲਦਾ ਇੰਸਟੀਟਿਊਸ਼ਨਾਂ ਦੇ ਵਿਸ਼ਵਾਸ ਨਾਲ ਵਿਅਕਤੀਆਂ ਦੇ ਵਿਸ਼ਵਾਸ ਨਾਲ ਨਹੀਂ ਚੱਲਦਾ ਅਸੀਂ ਇੰਸਟੀਟਿਊਸ਼ਨਾਂ ਦਾ ਵਿਸ਼ਵਾਸ ਤੋੜਤਾ ਚਾਹੇ ਕੋਰਟਾਂ ਨੇ ਚਾਹੇ ਹਸਪਤਾਲ ਨੇ ਚਾਹੇ ਸਿੱਖਿਆ ਸੰਸਥਾਵਾਂ ਨੇ ਚਾਹੇ ਸਿਆਸਤ ਹੈ ਚਾਹੇ ਸਾਡੀਆਂ ਸਾਧਨ ਨੇ ਦੂਜੀ ਗੱਲ ਅਸੀਂ ਸਿਰਫ ਸਸਤੀ ਪੋਲੀਟਿਕਸ ਦੇ ਵਿੱਚ ਇੱਕ ਦੂਜੇ ਦੇ ਬਲੇਮ ਕਰਨ ਦੀ ਗੱਲ ਆਈ ਹੈ ਜੇ ਅੱਜ ਤੱਕ ਸਭ ਤੋਂ ਬੈਸਟ ਕਿਸੇ ਨੇ ਕੋਵਿਡ ਨੂੰ ਹੈਂਡਲ ਕਰਿਆ ਸੀ ਪਹਿਲਾਂ ਉਹ ਕੇਰਲਾ ਅਤੇ ਪੰਜਾਬ ਨੇ ਕਰਿਆ ਸੀ ਜੇ ਬੈਸਟ ਪਾਲਿਸੀ ਦੱਸੀ ਕਿ ਅਸੀਂ ਕੀ ਕਰਾਂਗੇ ਉਹ ਦਿੱਲੀ ਦੀ ਸਰਕਾਰ ਨੇ ਦਿੱਲੀ ਦੇ ਮੁੱਖ ਮੰਤਰੀ ਨੇ ਪਹਿਲੀ ਵੇਲੇ ਦੱਸਿਆ ਵੀ ਜੇ ਸਾਡੇ ਕੋਲ ਇੰਨੇ ਮਰੀਜ਼ ਆਉਣਗੇ ਸਾਡੇ ਇੱਦਾਂ ਇੱਦਾਂ ਬੈੱਡ ਤਿਆਰ ਨੇ ਜੇ ਇੰਨੇ ਆਉਣਗੇ ਤਾਂ ਇੰਨੇ ਬੈੱਡ ਤਿਆਰ ਨੇ ਮੈਂ ਉਹ ਸੁਣ ਕੇ ਇੰਨਾ ਹੈਰਾਨ ਰਹਿ ਗਿਆ ਵੀ ਮੁੱਖ ਮੰਤਰੀ ਜਦ ਕੱਲੀ ਕੱਲੀ ਬਰੀਕੀ ਉਹਨੂੰ ਪਤਾ ਕਿ ਮੈਂ ਕਿੱਥੇ ਜਦ ਮੇਰੇ ਕੋਲ ਆਹ ਪ੍ਰਬੰਧ ਹੋਊ ਫਿਰ ਮੈਂ ਆਹ ਕਰਾਂਗਾ ਜੇ ਆਹ ਹੋਊ ਆਹ ਕਰਾਂਗਾ ਪਰ ਉਸ ਅਸੀਂ ਚੱਲਣ ਨਹੀਂ ਦਿੱਤਾ ਜਦ ਤੁਸੀਂ ਕਿਸੇ ਬੰਦੇ ਦਾ ਪ੍ਰਬੰਧ ਚੱਲਣ ਨਹੀਂ ਦਿਓਗੇ ਤੁਸੀਂ ਇਹੋ ਜਿਹੇ ਮਜ਼ਦੂਰ ਕਿਉਂ ਮੰਨਣ ਕੇਜਰੀਵਾਲ ਦੀ ਵੀ ਗੱਲ ਕਿਉਂ
ਉਹ ਕਿਉਂ ਕੇਜਰੀਵਾਲ ਦੀ ਗੱਲ ਮੰਨਣ, ਕਿਉਂ ਆਮ ਆਦਮੀ ਪਾਰਟੀ ਦੀ ਗੱਲ ਮੰਨਣ ਜਦੋਂ ਉਹਨਾਂ ਦੇ ਹੱਥ 'ਚ ਕੁਛ ਨਹੀਂ? ਦਿੱਲੀ ਦੇ ਤਾਂ ਗਵਰਨਰ ਨੇ ਫੈਸਲਾ ਕਰਨਾ ਸਾਰਾ। ਸੋ ਇਸ ਕਰਕੇ ਆਪਾਂ ਇਹ ਮੰਨੀਏ ਜੇ ਪਿਛਲੇ ਸਾਲ ਦਾ ਜੋ ਉਹਨਾਂ ਦਾ ਤਜਰਬਾ ਹੈ, ਜਿਹੜੇ ਮਜ਼ਦੂਰ ਪਲਾਇਨ ਕਰ ਰਹੇ ਨੇ ਉਹਨਾਂ ਨੂੰ ਜਿੰਨਾ ਮਰਜ਼ੀ ਕਿਸਾਨਾਂ ਨੇ ਵੀ ਕਿਹਾ ਵੀ ਸਾਡੇ ਕੋਲ ਆ ਜਾਓ, ਹਾਲਾਂਕਿ ਕਿਸਾਨ ਰੋਟੀ ਦਿੰਦੇ ਵੀ ਨੇ ਉਹਨਾਂ ਨੂੰ, ਉਹਨਾਂ ਦਾ ਤਜਰਬਾ ਮਾੜਾ ਹੈ। ਮੈਂ ਡਾਕਟਰੀ 'ਚ ਦੇਖਿਆ ਜਿਹੜੇ ਮਰੀਜ਼ ਦਾ ਹਸਪਤਾਲ ਦੇ ਵਿੱਚ ਜਾ ਕੇ ਉਹਦੇ ਦੋ ਰਿਸ਼ਤੇਦਾਰ ਮਰੇ ਹੋਣ ਨਾ, ਉਹ ਮੁੜ ਕੇ ਹਸਪਤਾਲ ਵੱਲ ਮੂੰਹ ਨਹੀਂ ਕਰਦਾ। ਸੋ ਇਹ ਜਿਹੜਾ ਉਹਦਾ ਮਾੜਾ ਤਜਰਬਾ ਹੈ, ਉਹ ਤੁਸੀਂ ਸੋਚੋ ਮਨੁੱਖ ਨਹੀਂ ਹੈ, ਉਹ ਇਨਸਾਨ ਨਹੀਂ, ਉਹ ਗਰੀਬ ਆਦਮੀ ਜ਼ਰੂਰ ਹੈ, ਹੈ ਤਾਂ ਉਹ ਇਨਸਾਨ। ਸੋ ਇੱਕ ਤਾਂ ਇਹ ਹੈ। ਦੂਜਾ ਮੈਂ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ ਸੀ, ਜਿੱਥੋਂ ਤੱਕ ਸਵਾਲ ਹੈ ਸਾਡੇ ਕੋਲ, ਅਸੀਂ ਜਦ ਆਪਦਾ ਜਿਹੜਾ ਵਿਸ਼ਵਾਸ ਹੈ ਟੋਟਲ ਸਿਸਟਮ ਦੇ ਵਿੱਚੋਂ, ਇਹ ਸਾਡਾ ਏਮ ਕੀ ਹੈ? ਅਸਲ 'ਚ ਦੱਸ ਨਹੀਂ ਰਹੇ, ਇਹ ਕਹਿੰਦੇ ਕੁਛ ਹੋਰ ਨੇ, ਆਕਸੀਜਨ ਦਾ ਹੋਰ ਦਾ ਸਾਰੇ ਰੌਲੇ ਕਿਉਂ ਪਾਏ ਜਾ ਰਹੇ ਨੇ? ਇਹ ਕੋਈ ਔਖਾ ਕੰਮ ਨਹੀਂ ਸੀ। ਇਹ ਰੌਲੇ ਤਾਂ ਪਾਏ ਜਾ ਰਹੇ ਨੇ ਵੀ ਪ੍ਰਾਇਮਰੀ ਹੈਲਥ ਸੈਂਟਰ 'ਚ ਤਾਂ ਲੋੜ ਹੀ ਨਹੀਂ ਜੀ, ਉੱਥੇ ਤਾਂ ਕੰਮ ਹੀ ਨਹੀਂ ਹੋ ਸਕਦਾ, ਕਮਿਊਨਿਟੀ ਹੈਲਥ ਸੈਂਟਰ ਤਾਂ ਕੁਛ ਕਰ ਹੀ ਨਹੀਂ ਸਕਦਾ। ਅਤੇ 1400 ਡਿਸਪੈਂਸਰੀ ਹੈ ਪੰਜਾਬ 'ਚ, 460 ਪ੍ਰਾਇਮਰੀ ਹੈਲਥ ਸੈਂਟਰ ਨੇ, 170 ਕਮਿਊਨਿਟੀ ਹੈਲਥ ਸੈਂਟਰ ਨੇ ਸਣੇ ਅਰਬਨ ਹੈਲਥ ਸੈਂਟਰ ਦੇ ਰਲਾ ਕੇ, 44 ਤਹਿਸੀਲ ਲੈਵਲ ਦੇ ਹਸਪਤਾਲ ਨੇ, 22 ਡਿਸਟ੍ਰਿਕਟ ਲੈਵਲ ਦੇ ਹਸਪਤਾਲ ਨੇ, 3 ਮੈਡੀਕਲ ਕਾਲਜ ਨੇ, ਸਰਕਾਰੀ ਸਿਸਟਮ ਦੇ ਨੇ, ਬਾਕੀ ਪ੍ਰਾਈਵੇਟ ਹੋਰ ਹੈ। ਸੋ ਮੈਂ ਇਹ ਕਹਿਣਾ ਵੀ ਜਦ ਤੁਸੀਂ ਕਹਿੰਦੇ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ ਜੀ, ਸਾਡੇ ਤਾਂ ਡਾਕਟਰ ਕੁਛ ਨਹੀਂ। ਇੱਕ ਤੁਸੀਂ ਸਵਾਲ ਕਰਿਆ ਸੀ ਵੀ ਡਾਕਟਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ, ਠੀਕ ਹੈ ਡਾਕਟਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ, ਸਾਡੀ ਕਪੈਸਿਟੀ 70,000 ਡਾਕਟਰ ਹਰ ਸਾਲ MBBS MD ਅਸੀਂ ਪੈਦਾ ਕਰ ਰਹੇ ਹਾਂ, ਪਰ ਉਹਨੂੰ ਤਨਖਾਹ ਨਹੀਂ ਦੇ ਰਹੇ। ਤੁਸੀਂ ਕਹੋ ਵੀ ਤੂੰ ਮੁਫ਼ਤ ਕੰਮ ਕਰ, ਨਰਸ ਨੂੰ 5,000 ਤੇ ਕੌਣ ਨਰਸਾਂ ਕੰਮ ਕਰੇਗੀ ਜਾਂ 10,000 ਤੇ? ਤੁਸੀਂ ਨਾ ਉਹਨੂੰ ਤਨਖਾਹ ਦੇ ਰਹੇ ਹੋ, ਨਾ ਉਹਨੂੰ ਤੁਸੀਂ ਕੰਮ ਕਰਨ ਦੀ ਸਹੂਲਤ ਦੇ ਰਹੇ। PGIMS ਰੋਹਤਕ ਦਾ ਸੀ ਕਿ ਮਾਸਕ ਆਪਦਾ ਆਪੇ ਖਰੀਦੋ, ਜਿਹਨੇ ਮਾਸਕ ਖਰੀਦਣਾ ਹੈ ਉਹ ਦਿਮਾਗ ਖਰਾਬ ਹੀ ਤੁਹਾਡਾ ਕੰਮ ਕਰੂਗਾ। ਸੋ ਜਿਹੜਾ ਸਾਡਾ ਸਿਆਸਤਦਾਨ ਹੈ, ਇਹ ਗੱਲ ਹੋਈ ਸੀ, ਤੁਸੀਂ ਕਹਿੰਦੇ ਮੈਂ ਸਿਆਸਤ ਨਹੀਂ, ਮੈਂ ਕਹਿੰਦਾ ਹੈਲਥ ਇਜ਼ ਅ ਪੋਲੀਟਿਕਸ, ਵਰਕ ਹੋਇਆ ਇੱਕ ਬਹੁਤ ਵੱਡਾ ਸਾਇੰਸਦਾਨ, ਉਹਨੇ ਕਿਹਾ ਹੈਲਥ ਇਜ਼ ਨਥਿੰਗ ਬਟ ਏ ਪੋਲੀਟਿਕਸ, ਹੈਲਥ ਪੋਲੀਟਿਕਸ ਹੈ। ਇਹ ਪੋਲੀਟੀਕਲੀ ਡਿਸਾਈਡ ਹੋਣਾ ਸੀ, ਪੋਲੀਟੀਕਲੀ ਇਹਨਾਂ ਫੈਸਲਾ ਕਰਿਆ ਕਿ ਅਸੀਂ ਸਾਰੇ ਵਪਾਰ ਨੂੰ ਆਨਲਾਈਨ ਕਰਨਾ ਹੈ, ਸਾਰੇ ਥੱਲੇ ਵਾਲੇ ਸਾਰੇ ਸਾਰੇ ਫੇਲ ਕਰ ਦਿੰਦੇ ਨੇ, ਸਿੱਖਿਆ ਸਾਰੀ ਫੇਲ ਕਰ ਦੇਣੀ ਹੈ, ਸਿਹਤ ਸਾਰੀ ਫੇਲ ਕਰ ਦੇਣੀ ਹੈ, ਅਮਦੰਤਾ ਵੱਡੇ ਹਸਪਤਾਲ ਚਲਾਉਣੇ ਨੇ, ਕਾਰਪੋਰੇਟ ਦਾ ਸਾਰਾ ਕੁਛ ਚਲਾਉਣਾ ਹੈ। ਜਦ ਤੁਸੀਂ ਕਾਰਪੋਰੇਟ ਦਾ ਚਲਾਉਣਾ ਹੈ, ਢਾਬੇ ਬੰਦ ਕਰਕੇ, ਫਿਰ ਲੋਕਡਾਊਨ ਹੀ ਹੱਲ ਹੈ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਡਾਕਟਰ ਮਾਲੀ ਆ ਰਿਹਾ। ਹੈਲਥ ਇਜ਼ ਪੋਲੀਟਿਕਸ, ਮੈਂ ਪੋਲੀਟਿਕਸ ਨੂੰ ਅਵਾਇਡ ਕਰ ਰਿਹਾ ਸੀ, ਪਰ ਸਿਹਤ ਦੇ ਉੱਤੇ ਸਿਆਸਤ ਭਾਰੂ ਹੈ। ਇੱਕ ਵਾਰ ਫਿਰ ਇਹਨਾਂ ਪੈਨਲਿਸਟ ਨੇ ਕਹਿ ਦਿੱਤਾ, ਮੈਨੂੰ ਨਹੀਂ ਪਤਾ ਗਾ ਪੋਲੀਟਿਕਸ ਕਿਉਂ ਭਾਰੂ ਹੈ, ਪਰ ਇਹ ਕਹਿ ਰਿਹਾ ਕਾਰਪੋਰੇਟਸ ਨੂੰ ਅੱਗੇ ਲੈ ਕੇ ਆਉਣਾ, ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੈ, ਪ੍ਰਾਇਮਰੀ ਹੈਲਥ ਸੈਂਟਰ ਹੈ, ਕਹਿੰਦੇ ਉਹਨਾਂ ਨੂੰ ਖਤਮ ਕਰਨਾ। ਮੈਨੂੰ ਨਹੀਂ ਪਤਾ ਇਸ ਵਿੱਚ ਸੱਚ ਕੀ ਹੈਗਾ, ਪਰ ਇਹ ਡਾਕਟਰ ਹੈ, ਇਹਨਾਂ ਨੇ 35-35 40-40 ਸਾਲ ਇਸ ਫੀਲਡ ਵਿੱਚ ਲਾਇਆ, ਜ਼ਿਆਦਾ ਵੀ ਲਾਏ ਹੋ ਸਕਦੇ ਆ, ਮੈਨੂੰ ਇਹਨਾਂ ਦੀ ਉਮਰ ਦਾ ਨਹੀਂ ਪਤਾ ਗਾ, ਪਰ ਮੈਨੂੰ ਆਪਦੀ ਉਮਰ ਵਿੱਚ ਇਹ ਜ਼ਰੂਰ ਪਤਾ ਲੱਗ ਗਿਆ ਕਿ ਹੈਲਥ ਹੈ ਜਿਹੜੀ ਉਹ ਬਹੁਤ ਵੱਡੀ ਸਮੱਸਿਆ ਸਾਡੇ ਸਾਹਮਣੇ ਖੜੀ ਕਰ ਸਕਦੀ ਹੈ ਜਦੋਂ ਇਸ ਵਿੱਚ ਸਿਆਸਤ ਆ ਜਾਵੇ। ਇਸ ਲਈ ਸਿਆਸਤ ਤੋਂ ਕਿਵੇਂ ਬਚਣਾ, ਆਪਦੀ ਸਿਹਤ ਦਾ ਆਪ ਧਿਆਨ ਰੱਖਿਆ ਕਰੋ। ਵਾਪਸ ਆ ਰਿਹਾ, ਕਰੋਨਾ ਮਹਾਂਮਾਰੀ ਵਿਰੁੱਧ ਸਾਡਾ ਸਿਸਟਮ ਵੈਂਟੀਲੇਟਰ ਤੋਂ ਕਿਵੇਂ ਬਚ ਸਕੇਗਾ? ਡਾਕਟਰ ਮਾਲੀ, ਹਾਂ ਤੁਸੀਂ ਆਪਣੀ ਗੱਲ ਵੀ ਰੱਖ ਲਓ ਅਤੇ ਮੇਰਾ ਸਵਾਲ ਵੀ ਲੈ ਲਓ ਨਾਲ ਇੱਕ। ਮੇਰਾ ਸਵਾਲ ਹੈ ਸਰ, ਵੈਕਸੀਨੇਸ਼ਨ ਵਿੱਚ ਸਾਡੇ ਸਿਹਤ ਮੰਤਰੀ ਕਹਿੰਦੇ ਆ ਕਿ ਅਸੀਂ USA ਤੋਂ ਵੀ ਅੱਗੇ ਖੜੇ ਹਾਂ, ਸਰ ਉਹਨਾਂ ਦੀ ਆਬਾਦੀ, ਸਾਡੀ ਆਬਾਦੀ, ਅਸੀਂ ਪਰ ਮਿਲੀਅਨ ਕਿੱਥੇ ਵੈਕਸੀਨੇਸ਼ਨ ਕਰਦੇ ਪਏ ਹਾਂ, ਕਿੰਨੇ ਸਾਡੇ ਬਰਬਾਦ ਹੋ ਰਹੀ ਹੈ, ਸਰ ਉਸ ਬਾਰੇ ਅਸੀਂ ਗੱਲਬਾਤ ਨਹੀਂ ਕਰਦੇ ਪਏ, ਕਾਰਟੀਆਂ ਹੀ ਪੈਂਦੀ ਹੈ, ਉਹ 'ਚ ਬਰਬਾਦੀ ਦੀ ਕਹਾਣੀ ਦੱਸੀ ਜਾਂਦੀ ਹੈ, ਉਹਦੇ ਵਿੱਚ ਪੰਜਾਬ ਵੀ ਹੈਗਾ। ਡਾਕਟਰ ਮਾਲੀ ਬੋਲੋ ਸਰ। ਵੈਕਸੀਨੇਸ਼ਨ ਤੋਂ ਪਹਿਲਾਂ ਇੱਕ ਲਾਈਨ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਸਰਕਾਰ ਨੇ ਸਿਹਤ ਸੇਵਾਵਾਂ, ਸਿੱਖਿਆ ਸੇਵਾਵਾਂ, ਏਅਰਪੋਰਟ, ਰੇਲ ਜਾਂ ਪ੍ਰੋਟੈਕਸ਼ਨ ਹੈ ਜਾਂ ਆਕਸੀਜਨ ਹੈ, ਇਹ ਸਾਰੀ ਪੂੰਜੀਪਤੀਆਂ ਨੂੰ ਦੇ ਕੇ ਪ੍ਰਾਈਵੇਟਾਈਜ਼ ਹੀ ਕਰਨੀ, ਤਾਂ ਇਹ ਜਿਹੜੀ ਸਰਕਾਰ ਸਰਕਾਰੀ ਕਿਉਂ ਹੈ? ਇਹ ਕੋਈ ਲੱਖਾਂ ਕਰੋੜ ਜਿਹੜਾ ਟੈਕਸ ਪੇਅਰ ਮਨੀ ਹੈਗਾ, ਇਹ ਬੀ ਵੇਸਟਡ ਆਨ ਦੀਸ ਮੰਤਰੀਜ਼ ਐਂਡ ਆਲ ਦੈਟ, ਇਹ ਕਿਉਂ ਹੈ? ਇਹ ਇੱਕ ਸਵਾਲ। ਦੂਸਰਾ ਜਿਹੜਾ ਹੈ ਕਿ ਅਜੇ ਮੈਂ ਅੱਜ ਪ੍ਰਿੰਟ ਮੀਡੀਆ ਪੜ੍ਹ ਰਿਹਾ ਕਿ 700% ਦਾ ਨਿਰਯਾਤ ਆਕਸੀਜਨ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੋਇਆ, ਜਿਹੜੇ ਸਾਡੀ ਇੰਡਸਟਰੀ ਹੈ ਆਕਸੀਜਨ ਪ੍ਰੋਡਿਊਸ ਕਰਨ ਵਾਲੀ, ਜਾਂ ਉਹਦੇ ਉੱਤੇ ਕੋਈ ਰਿਸਟ੍ਰਿਕਸ਼ਨ, ਗਵਰਨਮੈਂਟ ਪਤਾ ਨਹੀਂ ਕਿ ਕੋਰੋਨਾ ਮਹਾਮਾਰੀ ਦਾ 13-14 ਮਹੀਨਾ ਚੱਲ ਰਿਹਾ ਇਸ ਵੇਲੇ, ਉਹਨਾਂ ਨੂੰ ਪਤਾ 700% ਨਿਰਯਾਤ ਕਿੰਨੇ ਪਰਮਿਟ ਕੀਤਾ, ਕਿਆ ਉਹਦੇ ਤੇ ਰਿਸਟ੍ਰਿਕਸ਼ਨ ਲਾ ਕੇ ਦੇਸੀ ਜਿਹੜਾ ਭਵਿੱਖ ਹੈ ਉਹ ਬਚਾਇਆ ਨਹੀਂ ਜਾ ਸਕਦਾ ਜੀ, ਥੋੜਾ ਆ ਕ੍ਰਾਈਸਿਸ ਆ ਕਹਿੰਦਾ, ਇਹ ਇੱਕ ਬਹੁਤ ਵੱਡਾ ਕਾਰਨ ਹੈ। ਤੁਸੀਂ ਵੈਕਸੀਨੇਸ਼ਨ ਦੀ ਗੱਲ ਕੀਤੀ ਹੈ, ਮੈਂ ਬਿਲਕੁਲ ਐਗਰੀ ਕਰਦਾ ਕਿ ਸਾਡੇ, ਮੈਂ ਪਹਿਲਾਂ ਵੀ ਕਿਹਾ ਸੀ, ਇਹ ਸਾਰਾ ਸਿਹਰਾ ਜਿਹੜਾ ਸਾਡੇ ਦੇਸ਼ ਦੇ ਸਾਇੰਸਦਾਨਾਂ ਤੇ ਡਾਕਟਰਸ ਨੂੰ ਜਾਂਦਾ, ਕਮਿਊਨਿਟੀ, ਇਹਦੇ ਵਿੱਚ ਰਾਜਨੀਤਿਕ ਇੱਛਾ ਸ਼ਕਤੀ ਜਿਹੜੀ ਹੈ ਉਹਨਾਂ ਨੂੰ ਕੰਮ ਤਾਂ ਲੱਗਦਾ, ਮਿਹਨਤ ਰਾਤ ਦਿਨ ਉਹਨਾਂ ਦੀ ਕਿ ਜਿਹੜੀ ਉਹਨਾਂ ਨੇ 6 ਮਹੀਨੇ ਤੇ 5 ਮਹੀਨੇ ਦੇ ਵਿੱਚ ਕਰੋੜਾਂ ਡੋਜ਼ ਜਿਹੜੀਆਂ ਨੇ ਵੈਕਸੀਨ ਦੀਆਂ ਉਹ ਪੈਦਾ ਕਰ ਦਿੱਤੀਆਂ, ਔਰ ਦੂਜੇ ਦੇਸ਼ਾਂ ਨੂੰ ਵੀ ਭੇਜਿਆ। ਡਾਕਟਰ ਆਪਣੇ ਦਿੱਤੀ ਸਹੀ ਕਹਿ ਰਹੇ ਨੇ ਕਿ ਸਾਡਾ ਇੱਕ ਇੰਟਰਨੈਸ਼ਨਲ ਮੁਆਵਜ਼ੇ ਹੁੰਦੇ ਕੁਛ UNO ਦੇ ਨਾਲ, WHO ਦੇ ਨਾਲ,
ਕਿ ਸਾਨੂੰ ਮਿਨੀਮਮ ਕੁਛ ਨਾ ਕੁਛ ਸਹਾਇਤਾ ਗਰੀਬ ਲੋਕਾਂ ਦੀ ਕਰਨੀ ਪੈਂਦੀ ਹੈ। ਇਹ ਬਿਲਕੁਲ ਸੱਚ ਹੈ, ਪਰ ਆਪਣੇ ਆਪਣੇ ਨਾਗਰਿਕਾਂ ਦੀ ਬਦੌਲਤ ਨਹੀਂ, ਉਹਨਾਂ ਦੀ ਜਾਨ ਤੇ ਨਹੀਂ, ਥੋੜੀਆਂ ਉਹਦੇ ਵਿੱਚ ਦੇਖਣਾ ਚਾਹੀਦਾ ਸੀਗਾ। ਵੈਕਸੀਨ ਦੀ ਡੋਜ਼ ਦੀ ਵੇਸਟੇਜ ਜਿਹੜੀ ਹੈ ਇਹ ਬਿਲਕੁਲ ਸਹੀ ਹੈ ਕਿ ਸਰਕਾਰ ਨੇ ਪਹਿਲੇ ਬਟਨ ਦਬਾ ਕੇ ਪਹਿਲਾਂ ਤੇ ਸੈਕਿੰਡ ਲਾਈਨ ਸੈੱਲ ਤੇ ਸਭ ਕੁਛ ਲਿਖਿਆ, ਉਸ ਤੋਂ ਬਾਅਦ ਇਹਨਾਂ ਨੇ ਹੁਣ ਇੱਕਦਮ ਐਨ ਜੀ ਓ ਨੂੰ ਪਰਮਿਟ ਕਰ ਦਿੱਤਾ, ਗਲੀਆਂ ਦੇ ਵਿੱਚ, ਕੂਚਿਆਂ ਦੇ ਵਿੱਚ, ਮੰਦਰਾਂ ਚ, ਮਸੀਤਾਂ ਚ, ਗੁਰਦੁਆਰਿਆਂ ਦੇ ਵਿੱਚ, ਆਰੀਆ ਸਮਾਜਾਂ ਚ, ਸਭ ਜਗ੍ਹਾ ਤੇ ਵੈਕਸੀਨੇਸ਼ਨ ਕੈਂਪ ਲੱਗੇ। ਉੱਥੇ 250 ਦੀ ਇੱਕ ਲਿਸਟ ਬਣਾਉਣ ਨੂੰ ਕਹਿ ਦਿੰਦੇ ਆ, ਉਹ 200 ਦੀ ਲਿਸਟ ਬਣਾ ਕੇ ਇੱਕ ਕੈਂਪ ਸਾਫ਼ ਆ ਜਾਂਦਾ, ਵੈਕਸੀਨ ਆ ਜਾਂਦੀ, ਬੰਦੇ ਐਸੇ ਨਹੀਂ ਆਉਂਦੇ, 120 ਡੋਜ਼ ਉਹ ਕੋਲਡ ਚੇਨ ਚ ਵਾਪਸ ਨਹੀਂ ਜਾ ਸਕਦੀ ਹੈ। ਠੀਕ ਹੈ, ਦੁਬਾਰਾ ਉਹ ਵੈਕਸੀਨ ਜਿਹੜੀ ਇੱਕ ਵਾਰੀ ਕੋਲਡ ਚੇਨ ਚੋਂ ਬਾਹਰ ਆ ਗਈ ਉਹਦੇ ਵਾਪਸ ਨਹੀਂ ਜਾਣਾ ਪਿਆ, ਕਿਉਂਕਿ 45 ਲੱਖ ਜਿਹੜੀ ਹੈ ਉਹ ਹਾਈਕੋਰਟ ਨੇ ਤਦੇ ਇਹਨਾਂ ਦੇ ਚਪੇੜ ਮਾਰੀ ਹੈਗੀ ਕਿ 45 ਲੱਖ ਜਿਹੜੀ ਡੋਜ਼ ਹੈ ਉਹ ਵੇਸਟ ਹੋ ਗਈ, ਉਹ ਨਾਗਰਿਕ ਨੂੰ ਲੱਗ ਜਾਂਦੀ ਸੀ ਚੰਗੇ ਤਰੀਕੇ ਨਾਲ ਮੈਨੇਜ ਕੀਤਾ ਹੁੰਦਾ। ਠੀਕ, ਬਹੁਤ ਬਹੁਤ ਮਹੱਤਵਪੂਰਨ ਸਵਾਲ ਹੈ, ਵੈਕਸੀਨ ਬਰਬਾਦ ਕਿਉਂ ਹੋ ਰਹੀ, ਹਾਲਾਂਕਿ ਹੁਣ ਬਰਬਾਦੀ ਅੱਗੇ ਨਾਲੋਂ ਘਟੀ ਹੈ ਕਿਉਂਕਿ ਪਹਿਲਾਂ ਜਾਗਰੂਕਤਾ ਦੀ ਵੀ ਕਮੀ ਸੀਗੀ ਸ਼ਾਇਦ, ਪਹਿਲਾਂ ਇਹ ਵੀ ਸੀਗਾ ਵੀ ਇਸ ਸਿਸਟਮ ਨੂੰ ਅੱਗੇ ਕਿਵੇਂ ਵਧਾਉਣਾ। ਡਾਕਟਰ ਦੀਪਤੀ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਡਾਕਟਰ ਦੀਪਤੀ ਹੁਣ ਜਿਹੜੇ ਲੋਕ ਸਾਨੂੰ ਸੁਣਦੇ ਪਏ ਆ, ਤੁਹਾਨੂੰ ਸੁਣਦੇ ਪਏ ਆ ਸਰ, ਉਹਨਾਂ ਲੋਕਾਂ ਨੂੰ ਉਸ ਕਮਿਊਨਿਟੀ ਨੂੰ ਸਰ ਤੁਸੀਂ ਇਸ ਕਰੋਨਾ ਤੋਂ ਡਰਨ ਲਈ ਕਹੋਗੇ, ਕਰੋਨਾ ਤੋਂ ਬਚਣ ਲਈ ਕਹੋਗੇ, ਕੀ ਕਹੋਗੇ ਸਰ? ਮੈਂ ਤਾਂ ਤੁਹਾਡੇ 'ਤੇ ਛੱਡ ਰਿਹਾ ਸਰ। मैं तो बिल्कुल शुरू तो ही कहता रहा, पिछले साल तो पहले दिन तो कहेगा भी डर कोई मतलब कि इसका हल नहीं है, डरन की लोड़ भी है नहीं। जिम्मे डॉक्टर कि 95% मरीज उन्होंने जेलों घरे इलाज हो सकता है, असं मतलब कि पॉजिटिव मीन डैथ करके सारे हस्पताल रखता तो उन्होंने बैड ऑक्यूपाई करने वास्ते समस्या भी उदो आई हैगी है। सर डॉक्टर दीप्ति सर 3 लाख मरीजों का जो अंकड़ा तुहाडे सामने रखा जाए 24 घंटे जो तुहाडे अगे तस्वीर वार वार दिखाई जाए कि ऑक्सीजन सिलेंडर मुक गया है, जो तस्वीर तुहाडे अगे दिखाई जाए कि सहां की दो टुटदी पई है, कोई आदि माँ की गोद में पिया मर गया, कोई एंबूलेंस में मर गया, सर उदो डॉक्टर दीप्ति उन्होंने तुसीं किवें समझाओगे सर उन्होंने लोगों को? मैं उही कह रहा भी जानकारी की घाट रही है शुरू तो ही, भी असीं जिहड़े पड़ाव बनाए सी बीमारी 3 पड़ाव दे विच जांदी है, एक हैगी है यूआर जिहड़ी नक गले तक रहिंदी हैगी है, फिर थले जाती है सह नली तक, फिर जाती है फेफड़िया तक, जी फेफड़िया तक जाने वाली स्थिति सी असी उन्होंने वंडना सीगा, लोगों को समझाना सीगा, जी कि जानकारी घाट रही हैगी है, हैल्थ जानकारी तो बगैर तुसीं मतलब कि ना तुसीं शुरुआत तो देखो सारी की सारी कमांड पोलीटिशियन या ब्यूरोक्रेट के हाथ हैगी है, डॉक्टर्स नूं उन्हां ने समझाने के वास्ते कितने तुसीं दस दो भी कितने भी सामने नहीं लैंदा, ईवन साडे हैल्थ मिनिस्टर डॉक्टर हैगे है हर्षवर्धन, वो दसो कितनी बारी टैलीविजन ते आया है समझाने वास्ते कि बीमारी दे 3 पड़ा हैगे ने, उन्होंने ट्वीट करके दस्सिया सर, उन्होंने ट्वीट करके दस्सिया सी यूएसए तो अगे सर वैक्सीनेशन च, उन्होंने दस्सिया सर अज मैं कहना बीमारी की स्थिति बारे दसन जिस तुम लोग ना डर ताकि वो इन्हों दसन कि जी पहली हैगी है कि जी फर्स्ट दो स्टेजा है जिम्मे तुम रेमडेविर की शुरू गल की सी उनकी लोड़ भी सिर्फ थर्ड स्टेज पैंती है जो कि साढ़े प्राइवेट वाले जो ने सैकंड स्टेज में ही इस्तेमाल करना शुरू कर देते हैं जिस करके घाट आती है। ठीक है डॉक्टर गर्ग, ठीक है डॉक्टर गर्ग, वैसे कम्यूनिटी का सवाल से तुम्हें पूछ लेना, मैं कहूँ वक्त इन्ना ही है सर, लोग सवाल करते भी असं मास्क नहीं पाते, साडा चलान कट्टा जाता, कहिंदे सानू हस्पताल विच बैड नहीं मिलता, उनका जुर्माना कौन भरूगा, सानू हस्पताल विच ऑक्सीजन नहीं मिलती, वेंटिलेशन नहीं मिलती, वेंटिलेटर नहीं मिलता, उनका जुर्माना कौन भरूगा सर, उनका चलान कौन कट्टा जाऊगा, कौन कट्टूगा? डॉक्टर देखो गल दा जवाब सवाल ठीक है, पहला सवाल यही है भी जे साडे प्रधानमंत्री जे साडे गृहमंत्री जे साडे कुंभ दे विच मेले च इन्ने लोग मास्क नहीं पाते जां जिहड़े रैलियां च नहीं पाते उन्हां तों कुछ नहीं कहना, एक साधारण बंदे कार दे विच उन्हूं कहना तूं मास्क जरूर पा, इहदा मतलब सानूं सियासी तौर ते जां प्रशासनिक तौर ते इह वी नहीं पता वी मास्क दा मतलब की है, धक्का करदे आ ते फिर लोग वी धक्का करनगे, लोग कि वी करनगे, लोगां दा दूजा सवाल वी जायज़ है वी मैं तां मास्क नहीं पाया मैं गलती करी आ मैनूं सज़ा दिंदे हो, जिहने मैनूं बैड नहीं प्रोवाइड करिया, जिहनूं मैं वोटां पाईआं सी जिहदी ड्यूटी सी उहनें काम नहीं करिया उहनूं की सज़ा है, यह सवाल जायज़ है। इस तों अगे मैं एक होर तीजी गल कहांगा जिहड़ी तुसीं कहिंदे हो पॉलिटिक्स, इहनां ने पॉलिटिक्स करी आ व्यापार करिया, जिहड़ा मैं पहिलां कहा सी अज ही प्रधानमंत्री दा बयान है ਵੀ ਅੱਧਾ ਵੈਕਸੀਨ ਤੁਸੀਂ ਮੁੱਲ ਵੇਚ ਦਿਓ ਜਿਹੜੇ ਮਰਜ਼ੀ ਭਾਅ ਤੇ, ਜਿਹੜੇ ਮਰਜ਼ੀ ਭਾਅ ਤੇ ਮੁੱਲ ਵੇਚ ਦਿਓ, ਇਹ ਕੀ ਹੈ ਇਹ ਵਪਾਰ ਨਹੀਂ ਹੈ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸਰ, ਪਰ ਸਰਕਾਰ ਨੂੰ ਸਰ ਉਹ ਸਰਕਾਰ ਨੂੰ ਕੰਟਰੋਲ ਰੇਟ ਤੇ ਮਿਲ ਰਿਹਾ ਸਰ, ਸੂਬਿਆਂ ਨੂੰ ਸਰ ਮਹਿੰਗੇ ਰੇਟ ਤੇ ਮਿਲੂਗਾ? ਨਹੀਂ ਨੋਟ ਓਨਲੀ ਦੈਟ ਉਹ ਕਹਿੰਦੇ ਨੇ ਵੀ ਅੱਧਾ ਚਾਹੇ ਉਹ ਕੇਂਦਰ ਸਰਕਾਰ ਲਵੇ ਚਾਹੇ ਸੂਬੇ ਲੈਣ, ਅੱਧਾ ਵੈਕਸੀਨ ਹੈ ਜਿਹੜਾ ਉਹ ਤੁਸੀਂ ਦੇਣਾ ਕੰਟਰੋਲ ਰੇਟ ਤੇ, ਬਾਕੀ ਦਾ ਜਿੰਨਾ ਮਰਜ਼ੀ ਮੁੱਲ ਰੱਖੋ, ਉਹ ਚਾਹੇ ਜਿਹੜਾ ਮਰਜ਼ੀ ਖਰੀਦੇ ਸੂਬਾ ਆਪਦੇ ਨੂੰ ਮੁਫਤ ਦੇਵੇ ਮੁੱਲ ਨਾਲ ਦੇਵੇ ਕੋਈ ਚੱਕਰ ਨਹੀਂ, ਉਹ ਸੂਬਿਆਂ ਤੇ ਸਭ ਕੁਝ ਤਾਂ ਮੈਂ 1000 ਚ ਵੇਚੂਗਾ, 300-250 ਵਾਲਾ ਉਹ ਸੂਬਿਆਂ ਤੇ ਆ, ਮੈਂ ਹਾਂ
ਮੁੱਲ ਨਹੀਂ ਸੂਬਿਆਂ ਤੇ, ਸੂਬਿਆਂ ਨੇ ਤਾਂ ਮੁੱਲ ਲੈਣਾ ਹੈ, ਮੁੱਲ ਜਿਹੜਾ ਉਹ ਜਿਹੜਾ ਪ੍ਰੋਡਿਊਸਰ ਉਹ ਜਿੰਨਾ ਮਰਜ਼ੀ ਰੱਖੇ। ਤੀਜੀ ਗੱਲ, ਅਸੀਂ ਰਿਲੇਸ਼ਨ, ਮੈਂ ਕਿਉਂ ਪੋਲੀਟਿਕਸ ਦੀ ਗੱਲ ਕਰਦਾ, ਅਸੀਂ ਰਿਲੇਸ਼ਨ ਖਰਾਬ ਕਰੇ ਨੇ। ਸਾਡੇ ਕੋਲ ਅਮਰੀਕਾ ਚੋਂ ਆਉਂਦਾ ਸੀ ਇਹਦਾ ਕੱਚਾ ਮਾਲ, ਜਿਹਦੇ ਨਾਲ ਅਸੀਂ ਤਿਆਰ ਕਰਨਾ, ਉਹ ਬਾਇਡਨ ਨੇ ਕਹਿਤਾ ਵੀ ਮੈਂ ਨਹੀਂ ਦੇਣਾ, ਕਿਉਂਕਿ ਇਹਨਾਂ ਨੇ ਤਾਂ ਜਾ ਕੇ ਸਰ ਅਮਰੀਕਾ ਨੇ ਕਿਹਾ, ਡਟ ਕਰ, ਅਮਰੀਕਾ ਨੇ ਕਿਹਾ ਸਾਡਾ ਕਾਨੂੰਨ ਹੈ, ਅਸੀਂ ਪਹਿਲਾਂ ਆਪਦੇ ਲੋਕਾਂ ਨੂੰ ਦੇਖਣਾ, ਉਸ ਤੋਂ ਬਾਅਦ ਤੁਹਾਡੇ ਦੇਖਾਂਗੇ। ਕੋਈ ਉਹ ਕਾਨੂੰਨ ਉਹਦੀ ਲਿਆਂਦਾ ਜਾਂਦਾ ਜਿਵੇਂ ਭਾਰਤ ਵੀ ਇਹੋ ਜਿਹੇ ਕਾਨੂੰਨ ਲਿਆਉਂਦਾ ਹੁੰਦਾ, ਇਹ ਆਪਾਂ ਗੱਲ ਛੱਡੀਏ, ਡਿਪਲੋਮੈਟਿਕ ਰਿਲੇਸ਼ਨ 'ਚ ਬਹੁਤ ਕੁਛ ਹੁੰਦਾ। ਸੋ ਸਵਾਲ ਇਹ ਹੈ ਕਾਨੂੰਨੀ, ਇਹ ਬਿਊਰੋਕਰੈਟ ਗੱਲ ਹੈ। ਸੋ ਇਸ ਕਰਕੇ ਜਿਹੜਾ ਕੁਛ ਸਾਡਾ ਆਇਆ, ਨਾ ਤਾਂ ਅਸੀਂ ਆਪਦੇ ਆਪਦੇ ਨਾਲ ਸੰਬੰਧ ਚੰਗੇ ਰੱਖੇ ਨੇ, ਨਾ ਅਸੀਂ ਉਹਦਾ ਸਾਇੰਟੀਫਿਕ ਹੱਲ ਜੋ ਹੈਗਾ ਹੈ ਉਹ ਕਰਨ ਦੀ ਕੋਸ਼ਿਸ਼ ਕਰੀਏ। ਜੇ ਚੱਲਦਾ ਵਾਲੇ ਮੁਲਕਾਂ 'ਚ ਕਰੋਨਾ ਘੱਟ ਹੈ, ਇਹੋ ਜਿਹਾ ਕੁਛ ਤਾਂ ਉੱਥੇ ਵੀ ਨਹੀਂ ਹੋਇਆ, ਹੋਇਆ ਵੀ ਘੱਟ ਹੈ ਉੱਥੇ, ਅਤੇ ਨਾ ਅਸੀਂ ਜਿਹੜਾ ਸਾਡਾ ਸਿਸਟਮ ਨੂੰ ਚੁਸਤ ਦਰੁਸਤ ਕਰਨਾ ਸੀ ਉਹ ਕਰਿਆ, ਨਾ ਅਸੀਂ ਹੋਰ ਦੇਖੋ ਪੀਐਮ ਕੇਅਰ ਫੰਡ ਅਤੇ ਡਿਜ਼ਾਸਟਰ ਮੈਨੇਜਮੈਂਟ 'ਚੋਂ ਸਭ ਤੋਂ ਵੱਧ ਪੈਸਾ ਮੱਧ ਪ੍ਰਦੇਸ਼ 'ਚ ਗਿਆ, ਮਹਾਰਾਸ਼ਟਰ ਦੂਜੇ ਨੰਬਰ 'ਤੇ ਹੈ ਜਿੱਥੇ ਕੇਸ ਸਭ ਤੋਂ ਜ਼ਿਆਦਾ ਨੇ। ਇਹਦਾ ਮਤਲਬ ਇਹ ਹੈ ਵੀ ਸਾਡੀ ਤਾਂ ਡਿਸਕ੍ਰਿਮੀਨੇਸ਼ਨ ਦਾ ਤਰੀਕਾ ਹੀ ਹੈ। ਸੋ ਇਸ ਕਰਕੇ ਇਹ ਪੋਲੀਟਿਕਸ ਤਾਂ ਜ਼ਰੂਰੀ ਹੈ। ਤੁਸੀਂ ਵੈਂਟੀਲੇਟਰ ਖਰੀਦੋ ਮਾੜੇ, ਖਰੀਦੋ ਉੱਥੋਂ ਗੁਜਰਾਤ 'ਚੋਂ, ਤੁਸੀਂ ਟੈਸਟ ਕਿੱਟਾਂ ਖਰੀਦਦੇ ਹੋ ਉਹ ਘਟੀਆਂ ਨੇ, ਤੁਸੀਂ ਉਹਦੀ ਇਨਵੈਸਟੀਗੇਟ ਹੀ ਨਹੀਂ ਕਰਦੇ। ਤੁਸੀਂ ਇੱਥੇ ਪੀਪੀ ਕਿੱਟਾਂ ਖਰੀਦ ਕੇ ਦਿੱਤੀਆਂ ਅੰਮ੍ਰਿਤਸਰ ਦੇ ਵਿੱਚ ਐਮਪੀ ਫੰਡ ਦੇ, ਐਮਪੀ ਲੈਡ ਫੰਡ 'ਚੋਂ, ਔਜਲਾ ਜੀ ਨੇ ਫੰਡ ਦਿੱਤਾ ਸੀ, ਔਜਲਾ ਜੀ ਔਲਖ ਨੇ ਉਹਨਾਂ ਨੇ ਫੰਡ ਦਿੱਤਾ ਸੀ, ਉਹ ਕਿੱਟਾਂ ਘਟੀਆਂ ਨਿਕਲੀਆਂ, ਡਾਕਟਰ ਨੇ ਕਹਿੰਦਾ ਵੀ ਆਹ ਦੇਖ ਲਓ ਘਟੀਆਂ ਨੇ। ਸੋ ਅਸੀਂ, ਸਾਡੇ ਕਰਪਸ਼ਨ ਫੈਲੀ ਹੋਈ ਹੈ, ਵੀ ਪੋਲੀਟੀਕਲ ਕੁਐਸਚਨ ਹੈ। ਅਸੀਂ ਹੈਲਥ 'ਚੋਂ, ਇਸ ਕ੍ਰਾਈਸਿਸ 'ਚੋਂ ਵੀ ਅਸੀਂ ਪੈਸਾ ਬਣਾਉਣਾ ਚਾਹੁੰਦੇ ਹਾਂ। ਡਾਕਟਰ ਦੀਪ ਜੀ, ਤੁਸੀਂ ਇਤਫਾਕ ਰੱਖਦੇ ਹੋ ਸਰ ਇਸ ਗੱਲ ਨਾਲ, ਕਾਰਪੋਰੇਟਸ ਕਰਕੇ ਸਾਰਾ ਪੈਨਿਕ ਕੀਤਾ ਜਾ ਰਿਹਾ। ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਦੋਂ ਸਾਡਾ ਆਪਣਾ ਸਿਸਟਮ ਕਮਜ਼ੋਰ ਹੋਊਗਾ ਤਾਂ ਉਹਨੂੰ ਆਲਟਰਨੇਟਿਵ ਕਿੱਥੇ ਮਿਲੂਗਾ। ਜੇ ਸਾਡਾ ਸਿਸਟਮ ਕਮਜ਼ੋਰ ਹੋਊਗਾ ਤਾਂ ਉਹ ਆਪੇ ਰਾਹ ਜਿਹੜਾ ਹੈਗਾ ਉਹ ਕਾਰਪੋਰੇਟ ਹਸਪਤਾਲਾਂ ਵੱਲ ਜਾਊਗਾ। ਜੇ ਚੇਨ ਆਫ ਹੋਸਪਿਟਲ ਜਿਹੜੀ ਹੈਗੀ ਹੈ ਉਹ ਅਸੀਂ ਦੇਖ ਰਹੇ ਹਾਂ, ਆਈ ਵੀ ਹੈ, ਫੋਰਟੀਸ ਹੈ, ਮੈਕਸ ਐਚ ਹੈ, ਜੋ ਵੀ ਹੈਗੀ ਹੈ, ਇਹ ਸਾਰੀ ਉਸੇ ਚੱਕਰ ਦੇ ਚੀਜ਼ ਹੈ ਕਿ ਸਾਡਾ ਸਿਸਟਮ ਕਮਜ਼ੋਰ ਹੁੰਦਾ ਹੀ ਨਤੀਜਾ ਹੈ। ਠੀਕ ਹੈ, ਬਹੁਤ ਧੰਨਵਾਦ ਡਾਕਟਰ ਦੀਪ ਜੀ ਤੁਹਾਡਾ, ਡਾਕਟਰ ਮਾਲੀ ਤੁਹਾਡਾ ਬਹੁਤ ਧੰਨਵਾਦ, ਡਾਕਟਰ ਤੁਹਾਡਾ ਬਹੁਤ ਧੰਨਵਾਦ। ਇਹਨਾਂ ਡਾਕਟਰਸ ਨੇ ਆਪਦੀ ਜ਼ਿੰਦਗੀ ਦੇ ਬਹੁਤ ਵਰੇ ਇਸ ਫੀਲਡ ਵਿੱਚ ਲਾਏ ਆ ਅਤੇ ਇਹਨਾਂ ਤੁਸੀਂ ਸਾਰਾ ਕੁਝ ਸਮਝਿਆ। ਮੈਂ ਇਸ ਤੋਂ ਅੱਗੇ ਕੁਛ ਨਹੀਂ ਕਹੂੰਗਾ, ਤੁਸੀਂ ਸਾਰੇ ਜਾਣਕਾਰ ਹੋ, ਸਾਰੇ ਸਮਝਦਾਰ ਹੋ, ਇਹਨਾਂ ਨੂੰ ਜ਼ਰੂਰ ਸੁਣਿਓ। ਪੋਲੀਟੀਕਲ ਸਾਇੰਸ ਨੂੰ ਸੁਣਨ ਤੋਂ ਪਹਿਲਾਂ ਜੇ ਇਹਨਾਂ ਨੂੰ ਸੁਣ ਲਓਗੇ ਤਾਂ ਮੈਡੀਕਲ ਸਾਇੰਸ 'ਤੇ ਵਿਸ਼ਵਾਸ ਕਰਨ ਲੱਗ ਪਾਓਗੇ। ਬਹੁਤ ਧੰਨਵਾਦ।